गुड इवनिंग, नमस्कार, आदाब, सत श्री अकाल। लो जी, जी पंजाबी ते एक बारी फिर हाजिर हाँ, तुहाडा सारिआं दा फेवरेट शो लैके। नाम सुरिंदर सिंह, तू दस दे, हसदियां दे घर वसदे। नाम सुरिंदर नूं मैं तां पुछ लिया जी क्योंकि गवांढी ही गवांढी दे काम आउंदा कि नहीं, पर महल्ले च स्यापा उदों पै जांदा गवांढी कितें गवांढन दे काम आ जाए ना, फिर बहुत कजिया पैंदा, महल्ले च गल्लां बहुत हुंदियां, चक्कर की है। ए गुप्ता जी, महल्ले च की चल रहा है? देखो, सच्चाई है कि गली गवांढ एक दूजे का आसरा हुंदा। ये वक्री गल है कि पिंडां दे विच गवांढी होर तरह काम आते हैं तो शहरां दे विच गवांढी होर तरह काम आते हैं। हुण पिंडां दे विच किदां दीआं जरूरतां पैंदियां, वध तों वध किसे ने बूआ खड़काता ते आंटी मेरी मम्मी कहिंदी दही जमाणा खट्टा दे दो, है ना, जामन लैन चले गए, कौली खंड दी ले लई, गवांढी आ गए कितें कोई सब्जी भाजी ली, लूण मिर्च थुड़ गया ते ओह लै लिया। जिहड़े शहरां दे विच गवांढी बड़े सोफिस्टिकेटेड हुंदे ने, इहो जी चीज़ लैन जाण जां एंबैरसमेंट फील करदे आ, सब्जी फिक्की खा लैणगे, गवांढियां कोलों लूण नहीं मंगणा। ਸ਼ਹਿਰਾਂ 'ਚ ਮੰਗਣ ਕੀ ਜਾਂਦੇ ਨੇ? ਬੈੱਲ ਵੱਜੀ, ਡੋਰ ਖੁੱਲਿਆ, ਸੌਰੀ ਆਂਟੀ, ਦਰਅਸਲ ਮੈਂ ਨਾ ਬਾਹਰ ਜਾਣਾ ਸੀ ਅਤੇ ਉਹ ਮੇਰਾ ਉਹ ਟਿਕਟ ਦਾ ਪ੍ਰਿੰਟ ਆਊਟ ਕੱਢਣ ਵਾਲੇ ਸੀ, ਮੈਂ ਯੂਜ਼ ਯੂਅਰ ਪ੍ਰਿੰਟਰ। ਉੱਥੋਂ ਤੱਕ ਤਾਂ ਠੀਕ, ਅਗਲੇ ਕਹਿੰਦੇ ਪ੍ਰਿੰਟਰ ਯੂਜ਼ ਕਰ ਲਓ, ਅਗਲੇ ਨੂੰ ਡਿਪਰੈਸ਼ਨ ਦੇਣਾ। ਐਕਚੁਲੀ ਆਈ ਐਮ ਟਰੈਵਲਿੰਗ ਇਨ ਬਿਜ਼ਨਸ ਕਲਾਸ ਨਾ, ਅਤੇ ਫਿਰ ਮੈਂ ਕਿਹਾ ਪ੍ਰਿੰਟ ਆਊਟ ਲੈ ਕੇ ਜਾਵਾਂ। ਇਕੋਨਮੀ 'ਚ ਹੁੰਦੀ ਤਾਂ ਪ੍ਰਿੰਟਰ ਨਹੀਂ ਸੀ ਚਾਹੀਦਾ, ਮਦਦ ਵੀ ਲੈ ਲਈ, ਡਿਪਰੈਸ਼ਨ ਵੀ ਦੇ ਦਿੱਤਾ ਅਗਲੇ ਨੂੰ। अच्छा, गली गुआंढ दे विच जदों लोड पैंदी ना, देखो डोर नॉक करन दा भी एक तरीका हुंदा, शहरां च होर तरह करदे आ, पिंडां च होर तरह करदे आ। शहरां दे विच एक वारी बैल मार के वेट करनी है, अगले भी तुहानूं पीप होल चों देखदे हुंदे भी कोई नहीं खड़ा रहा, उन्हां दा छोटा मुंडा कहिंदा मम्मा आंटी आ डोर खोलदे आ, तैनूं ज़्यादा पता। ते पिंडां च इन्ना सबर कित्थे, पिंडां च पहलों तो उन्हां नूं चेता ही नहीं आंदा भी इन्हां ने बैल लवा ली होई है, जे लवा भी पता लग गया बैल तो बैल के उत्ते हाथ रख के खलो टर, पता नहीं लगता बैल मारदा पे कि करंट पै रहा इन्हू। वो हो सकता कला गरीब अंदर नहाँदा ही होना, इदा ही आ जाए बूआ खोलना दस दे रहा यार, कोई इदों भी वध शौक ही होंगे। वेख्या जे 10 मिनट गेट नहीं खोलिया, इधरों की रख के खुरली के उत्तों की पैर गवांढ़िया के घर के उत्तों की मार के कंध के उत्तों की छाल अंदर आ जाएंगे, वो कोई बूआ ही नहीं खोलन दिया, कितने गए हो। वैसे लड़ाई तो कितने भी हो माड़ी पिंडां च होवे जां शहर च, पर इन्हां दे भी तरीके वखरे वखरे हुंदे। शहर च लड़ाई होएगी, सवेरे लड़ाई शुरू हुंदी है, वो अगले नाल ही कंट्रोल कर लैंदे, कोई गल नहीं चुप कर जाओ, शांत रहो, गुप्ता जी शामी आणगे, मैं आप गल कर लाँगा। शामी पता लगता गुप्ता जी विआह ते गए, लड़ाई अगले दिन ते पै जांदी है। मतलब दोवें नौकरी पेशा वाले हुंदे ने, फिर आपस च फोन ते गल कर लैंदे, संडे लड़ाई करांगे, फिर संडे नूं डिसाइड कीते टाइम ते डिस्कशन हुंदी है, उही उन्नी की लड़ाई समझ लो, उन्नी की लड़ाई हुंदी है। गुप्ता जी माइंडेड, तुहाडी कार जिहड़ी है गलत पार्क हुंदी है, साडे घर दे अग्गे इहदा बंपर आ जांदा है। हुण अगला कहिंदा कोई गल नहीं भाजी, साडे भी अग्गे जगह घट है, गड्डी ते उत्थे ही पार्क हो, असीं बंपर लवा दिंदे आ गड्डी ते होर की करदे। फैसला भी उत्थे ही हो जांदा। फिर पिंडां दी लड़ाई दे विच वी इक वेरिएशन हैगा, जे तुसीं कदे किसे ने नोट ही नहीं कीता होणा, गरीब ते अमीर दी लड़ाई। पिंड 'च जिहड़ा वड्डा बंदा हुंदा ना, अमीर हुंदा, ताकड़ हुंदा, जिहदी चलदी हुंदी आ थाणे कचहरी दे विच, उहदा दबका ज़्यादा हुंदा। हुंदे गरीब दे अंदर भी बहुत गर्मी है, पर उह खुल्ह के लड़ नहीं सकदा। हुण अमीर उहनूं दबके मारदा, मेरी सुण लै गल, जे हुण दुबारा गली चलांगा मैं चपेड़ा मार मार के मूँह तोड़ देणा तेरा। हुण गरीब अगों ज़्यादा कुछ कह ते सकदा नहीं, अपने दरवाजे 'च खड़ा करी जांदा, तू मूँह तोड़ देना ही चूड़ियाँ पाइं। वो इन्नी हौली बोलता भी दरवाजे चो बाहर आवाज ना जाए। मैं तेन दसा हूँ छित्र मार मार के ना तेन मैं पिंडों बहर कड के आना, जो दोबारा वेख लिया। आहो कड के आना पिंडों बहर, तू सौखा कर कड आना। शहरों के मतलब बंदा किसी के घर जाए तो अपने बच्चे बेटा अंकल को वाली पोइम सुनाओ ना, टॉम एंड जैरी वाली। आप माँ पे पता नहीं हूँ भी टॉम एंड जैरी वाली कोई पोएम नहीं बनी है अजे तक। शहरों वाले अपने बच्चों होर तरह सिखाते हैं, पिंडों वाले कई बार अपने बच्चों सीधा ही जीना सिखा, क्योंकि खुले डुले होंगे ने, होंगे भी शैतान ने फिर बच्चे, वो किसी के घर जा वड़न सही, शहरी सोफिस्टिकेटेड होंगे ने, वह रोक नहीं सकते। अपने बच्चों रोज़ तौनी चढ़ती, खबरदार सोफे पर बैठे तो पुंजे बह के रोटी खाया करो, अपने बच्चे चटाई से बह के रोटी खाते हैं, तो जेडे परौणिया के नाल आए होंगे लफंटर, वो आंदे ही पहले सोफे के उत्ते चढ़ के मम्मा वो किन्ना गद्देदार, जिन्हां दा घर हुंदा उहनां दी जान निकल रही, बेटे गद्देदार सिगा हुण थोड़ा रहना।
ਜਾਣ ਲੱਗੇ ਡੇਢ ਡੇਢ ਫੁੱਟ ਦਾ ਟੋਆ ਪਾ ਜਾਂਦੇ ਨੇ ਉਹਦੇ ਵਿੱਚ। ਅਗਲੇ ਆਪਣੇ ਸੋਫੇ 'ਤੇ ਚਾਦਰਾਂ ਪਾ ਪਾ ਰੱਖਦੇ, ਆਪ ਨਹੀਂ ਬਹਿੰਦੇ, ਚਿੱਟੇ ਸੋਫੇ ਲੈ ਬੈਠੇ, ਸਿਆਪਾ ਪੈ ਗਿਆ ਉਹਨਾਂ ਨੂੰ। ਚਾਹ ਬਣਾਉਣ ਗਈ ਜਨਾਨੀ, ਵਾਪਸ ਆ ਕੇ ਵੇਖਦੀ ਦੋਵੇਂ ਬੱਚੇ ਪੈਨ ਲੈ ਕੇ ਮੋਰ ਬਣਾ ਰਹੇ ਨੇ ਉੱਥੇ। ਹੁਣ ਮਾਰ ਸਕਦੇ ਨਹੀਂ, ਐਪਰੀਸ਼ੀਏਟ ਹੀ ਕਰਨਾ ਪੈਂਦਾ, ਪੇਂਟਿੰਗ ਦਾ ਸ਼ੌਕ ਲੱਗਦਾ ਬੱਚਿਆਂ ਕੋ। ਵੈਰੀ ਨਾਈਸ ਬੇਟਾ, ਵੈਰੀ ਨਾਈਸ। ਪਿੰਡਾਂ ਵਾਲੇ ਖੁੱਲ੍ਹੇ ਡੁੱਲੇ ਹੁੰਦੇ ਨੇ ਥੋੜ੍ਹੇ, ਪਰਾਹੁਣਾ ਆ ਜਾਏ ਨਾ ਪਹਿਲੀ ਗੱਲ ਹੀ ਆਪਣੇ ਮੁੰਡੇ ਉਹ ਗੱਲ ਸੁਣਾ, ਇੱਧਰ ਆਓ ਚਾਚਾ ਆਇਆ, ਪੈਰੀ ਪਹਿਣਾ ਕੀਤਾ ਸੀ ਉਹ ਵੀ ਮਾੜਾ ਜਾ ਕੇ ਚਾਚਾ ਦੇ ਬਾਰੇ ਉਹਨਾਂ ਨੂੰ। ਚੱਲ ਓਏ ਚਾਚੇ ਨੂੰ ਗਾਲ ਕੱਢ ਕੇ ਸੁਣਾ, ਕੱਢਦੇ ਆਪਣਾ ਹੀ ਚਾਚਾ। ਚਾਚਾ ਸ਼ੁਕਰ ਕਰਦਾ ਤਾਂ ਵੀ ਇੱਦਾਂ ਹੀ ਕਰੀ ਜਾਏ, ਗਾਲ ਨਾ ਕੱਢੀ ਬੰਦੇ ਦੀ, ਆਪਣੀ ਇੱਜ਼ਤ ਆਪਣੇ ਹੱਥ। ਤੀਜੀ ਇੱਕ ਵਾਰੀ ਜੀ ਫਿਰ ਉਹ ਚਾਰਜ ਹੋ ਜਾਂਦਾ, ਫਿਰ ਵੇਖ ਲਾ ਮੈਂ ਮਰੂੰਡਾ ਨਹੀਂ ਲੈ ਕੇ ਦੇਣਾ, ਕੱਢਦੇ ਗਾਲ ਉਹ ਫਿਰ ਚਾਚੇ ਨੂੰ ਤੇਰੀ ਬਹੁ। ਉਦੋਂ ਬਾਅਦ ਮੈਂ ਨਹੀਂ ਕਹਿਣਾ। ਸੋ ਸਿਵਿਲਾਈਜੇਸ਼ਨ ਦਾ, ਰਹਿਣ ਸਹਿਣ ਦਾ ਫਰਕ ਹੈ। ਹਾਲਾਂਕਿ ਅਸੀਂ ਖੁਦ ਪਿੰਡਾਂ ਵਾਲੇ, ਪਰ ਜੋ ਪਿੰਡਾਂ ਦੀ ਲਾਈਫ ਹੈ ਉਹ ਪਿੰਡਾਂ ਦੀ ਹੈ, ਕਿਉਂਕਿ ਉਹਦੇ ਵਿੱਚ ਸੱਚਾਈ ਹੈ, ਉਹਦੇ ਵਿੱਚ ਲੋਕਾਂ ਦੇ ਦਿਲਾਂ ਦੇ ਵਿੱਚ ਪਾਕੀਜ਼ਗੀ ਹੈ, ਆਪਸ ਦੇ ਵਿੱਚ ਰੀਅਲ ਮੁਹੱਬਤ ਹੈ, ਤਾਂ ਅਜੇ ਵੀ ਸਿਰਫ ਪਿੰਡਾਂ 'ਚ ਮਿਲਦੀ ਹੈ। ਜੇ ਗੱਲ ਮੇਰੀ ਠੀਕ ਲੱਗੀ ਆ, ਤੁਸੀਂ ਤਾਲੀਆਂ ਮਾਰ ਦਿਓ, ਤੁਸੀਂ ਤਬਲਾ ਮਾਰ ਦਿਓ। ਬਹੁਤ ਚੰਗਾ ਲੱਗ ਰਿਹਾ ਤੁਹਾਨੂੰ ਸਾਰਿਆਂ ਨੂੰ ਹੱਸਦੇ ਵੇਖ ਕੇ, ਕਿਉਂਕਿ ਹੱਸਦਿਆਂ ਦੇ ਘਰ ਵਸਦੇ। ਸੋ ਸਾਡੇ ਸ਼ੋਅ ਦੇ ਵਿੱਚ ਤੁਹਾਨੂੰ ਪਤਾ ਅਸੀਂ ਹਰ ਵਾਰੀ ਆਪਣੀ ਇਸ ਅਕੈਡਮੀ, ਯਾਨੀ ਮੇਰੀ ਜਿਹੜੀ ਵਧੀਆ ਐਕਟਿੰਗ ਅਕੈਡਮੀ ਹੈ, ਜਿਹਦੇ ਵਿੱਚ ਮੈਂ ਬੜੇ ਬੜੇ ਵਾਹੀਆਤ ਬੱਚੇ ਟ੍ਰੇਨ ਕਰ ਰਿਹਾ ਪਿਛਲੇ 27-28 ਸਾਲ ਤੋਂ, ਜਿਨ੍ਹਾਂ 'ਚੋਂ ਅਜੇ ਤੱਕ ਇੱਕ ਵੀ ਸੂਰ ਦਾ ਪੁੱਤਰ ਟ੍ਰੇਨ ਨਹੀਂ ਹੋਇਆ ਮੇਰੇ ਕੋਲੋਂ। ਅਤੇ ਅੱਜ ਇੱਕ ਮਹਿਮਾਨ ਹੈ ਖਸੂਸੀ, ਅਸੀਂ ਹਰ ਵਾਰੀ ਬੁਲਾਉਂਦੇ ਹੁੰਦੇ ਹਾਂ ਆਪਣੇ ਸ਼ੋਅ ਦੇ ਵਿੱਚ ਤੁਹਾਡੇ ਨਾਲ ਮਿਲਾਉਣ ਵਾਸਤੇ, ਅਤੇ ਮੈਂ ਹੈਲੋ ਤੁਹਾਨੂੰ ਨਹੀਂ ਬੁਲਾਇਆ, ਤੁਹਾਨੂੰ ਨਹੀਂ ਬੁਲਾਇਆ ਬੇਟੇ। ਮੈਂ ਤੁਹਾਡੀ ਸੱਸਾਂ ਨਾ, ਅਤੇ ਸੱਸਾਂ ਨੂੰ ਕੋਈ ਬੁਲਾਉਂਦਾ ਨਹੀਂ, ਸੱਸਾਂ ਆਪ ਹੀ ਆ ਜਾਂਦੀਆਂ ਹੁੰਦੀਆਂ। ਇੱਕ ਮਿੰਟ ਮੈਂ ਫੋਨ 'ਤੇ ਗੱਲ ਕਰ ਲਵਾਂ, ਫਿਰ ਮੈਂ ਤੁਹਾਡੇ ਨਾਲ ਵੀ ਗੱਲ ਕਰਦੀ ਹਾਂ। ਹੈਲੋ, ਹਾਂਜੀ ਬੇਟੇ, ਹਾਂ ਹੁਣ ਆ ਰਹੇ ਸਿਗਨਲ। ਨਹੀਂ ਨਹੀਂ ਬੇਟੇ, ਵਿਆਹ ਮੈਂ ਹੀ ਕਰਾਉਣਾ। ਹਾਂ ਬਿਲਕੁਲ ਬਿਲਕੁਲ, ਦੇਖੋ ਬੇਟੇ ਮੁੰਡਾ ਮੈਨੂੰ ਥੋੜ੍ਹਾ ਜਿਹਾ ਨਾ ਸੋਹਰਾ ਟਾਈਪ ਚਾਹੀਦਾ, ਓਕੇ? ਅਮੀਰ ਹੋਏਗਾ ਨਾ ਅਤੇ ਮੈਂ ਮੈਨੇਜ ਕਰ ਲਵਾਂਗੀ, ਅਤੇ ਜੇ 70-75 ਦੇ ਵਿੱਚ ਵਿੱਚ ਹੋਵੇ ਤਾਂ ਫਿਰ ਵੀ ਠੀਕ ਹੈ, ਬਟ ਨੋਟ ਮੋਰ ਦੈਨ ਦੈਟ, ਓਕੇ? ਅਤੇ ਜੇ 80 ਵਾਲਾ ਹੋਏ ਔਰ ਵਿਦਆਊਟ ਖੁੰਡੀ ਹੋਵੇ, ਆਈ ਵਿਲ ਐਪਰੀਸ਼ੀਏਟ ਦੈਟ। ਕੰਨਿਆਦਾਨ ਦੀ ਟੈਨਸ਼ਨ ਨਹੀਂ ਲੈਣੀ, ਕੰਨਿਆਦਾਨ ਮੇਰਾ ਸਨ ਇਨ ਲਾਅ ਘੁੱਗੀ ਕਰੇਗਾ, ਓਕੇ? ਓਕੇ, ਮੈਂ ਰੱਖ ਰਹੀ ਹਾਂ, ਮੈਂ ਤੇਰੀ ਕਾਲ ਦੀ ਵੇਟ ਕਰਾਂਗੀ, ਅਤੇ ਕਾਲ ਕਰੀ ਕਲੋਲ ਨਾ ਕਰਦੀ, ਓਕੇ ਬਿਟ, ਬਾਏ ਬਾਏ। ਓ ਮਾਈ ਗੋਡ, ਸਨ ਇਨ ਲਾਅ, ਓ ਮਾਈ ਗੋਡ। ਉਹੀ ਫਿਰ ਰੂੜੀਵਾਦੀ ਸੋਚ ਨਹੀਂ ਨਾ ਛੱਡੀ, ਵੀ ਤਾਂ ਗਲੇ ਲੱਗੋ, ਮਾਡਰਨ ਜ਼ਮਾਨਾ, ਨੋ ਨੋ ਨੋ। ਮਾਤਾ ਕੰਘੀ ਕਰ ਲਿਆ ਕਰ, ਤੇਰੇ ਵਾਲ ਤਾਰਾਂ ਵਾਲਾ ਬਰੱਸ਼ ਲੱਗਣ ਡਏ ਸੀ ਹੁਣ। ਤੇਰੀ ਡਨ ਹੋਣ ਦੀ ਉਮਰ ਹੈ, ਤੂੰ ਦਾਨ ਹੋਣ ਨੂੰ ਫਿਰਦੀ ਹੈ। ਸੀਨੀਅਰ ਸਿਟੀਜ਼ਨ ਕੀ ਕਰਨ ਜੀ, ਸਾਡਾ ਦਿਲ ਕਰਦਾ ਵਿਆਹ ਕਰਾਉਣ ਦਾ, ਕੀ ਕਰਨ? ਠੰਡਾ ਪਾਣੀ ਪੀ ਮਰਨ, ਦੱਸੋ? ਨਹੀਂ ਠੰਡਾ ਪਾਣੀ ਨਾ ਪੀ ਮਰਨ, ਸ਼ਰਮ ਨਾਲ ਮਰਨ। ਸਹੁਰੇ ਨੂੰ ਕੀੜੇ ਪਏ ਸੀ, ਉਹਨੂੰ ਕਿਉਂ ਤਲਾਕ ਦਿੱਤਾ? ਪਹਿਲਾਂ ਤਾਂ ਤੇਰੀ ਬੇਸ਼ਰਮੀ ਇਹ ਸੀ, ਜਿੱਦਾਂ ਦੀ ਉਹਦੀ ਹਰਕਤਾਂ ਸੀ ਨਾ, ਮੈਨੂੰ ਪਹਿਲੇ ਪਤਾ ਲੱਗ ਗਿਆ ਸੀ, ਉਹਨੇ ਇੱਕ ਨਾ ਇੱਕ ਦਿਨ ਮੈਨੂੰ ਕਹਿ ਹੀ ਦੇਣਾ। ਕੀ ਹਰਕਤਾਂ ਕੀ ਸੀ ਉਹਦੀਆਂ, ਦੱਸ? ਬੜੀ ਅਜੀਬ ਅਜੀਬ ਜਿਹੀ ਹਰਕਤਾਂ ਸੀ, ਮੈਨੂੰ ਤਾਂ ਪਹਿਲੇ ਪਤਾ ਸੀ, ਉਹਨੇ ਮੈਨੂੰ ਵਿਆਹ ਤੋਂ ਪਹਿਲੇ ਕਹਿ ਦੇਣਾ ਕਿ ਮੈਥੋਂ ਤੇਰਾ ਮਨ ਭਰਿਆ, ਮਨ ਭਰਿਆ ਬਦਲ ਗਿਆ ਯਾਰ, ਵੀ ਤੂੰ ਸਾਨੂੰ ਛੱਡ ਜਾਣਾ, ਗੱਲਾਂ ਤੇਰੀਆਂ ਤੋਂ ਲੱਗਦਾ ਯਾਰ। ਦੱਸੋ ਫਿਰ ਮੈਂ ਕੀ ਕਰਦੀ, ਪਰ ਮੈਂ ਇੱਕ ਗੱਲ ਦੱਸ ਦੇਵਾਂ, ਤੇਰੇ ਸੋਹਰਾ ਸਾਹਿਬ ਨੂੰ ਮੇਰੇ ਵਰਗੀ ਹੋਰ ਪਰੀ ਨਹੀਂ ਲੱਭਣੀ ਕਿਤੋਂ ਵੀ। ਹਾਂ, ਜੋ ਜਵਾਨੀ 'ਚ ਇਹਦੇ ਮਨ 'ਚ ਰਹਿ ਗਏ ਸੀ, ਦੇਖੋ ਕਿੱਦਾਂ ਛਾਲਾਂ ਮਾਰ ਮਾਰ ਕੇ ਬਾਹਰ ਆ ਰਿਹਾ। ਮਾਤਾ ਮੈਨੂੰ ਗੱਲ ਤੇ ਦੱਸ, ਤਲਾਕ ਹੋਇਆ ਕਿਉਂ ਮੇਰੇ ਸਹੁਰੇ ਨਾਲ ਤੇਰਾ? ਇੱਕੋ ਹੀ ਪ੍ਰੋਬਲਮ, ਸ਼ਰਾਬ। ਹੁਣ ਜੇ ਬਜ਼ੁਰਗ ਬੰਦਾ ਵਿਚਾਰਾ ਜੇ ਇੱਕ ਅੱਧਾ ਪੈਗ ਲਾ ਲੈਂਦਾ ਸੀ ਤੇ ਲਾ ਲੈਣ ਦੇਣਾ ਸੀ, ਕਿਉਂ ਰੋਕਣਾ ਸੀ ਤੂੰ ਉਹਨੂੰ? ਇਹੀ ਤੇ ਗਲਤੀ ਨਹੀਂ, ਇੱਥੋਂ ਰਿਵਰਸ ਵੱਜਿਆ, ਮੈਂ ਲਾਉਂਦੀ ਸੀ, ਉਹਨਾਂ ਨੇ ਫੜ ਲਿਆ ਮੈਨੂੰ। ਹੁਣ ਜਦ ਤੱਕ ਮੇਰੀ ਵੈਡਿੰਗ ਨਹੀਂ ਹੁੰਦੀ, ਆਈ ਐਮ ਸਟੇਇੰਗ ਹੇਅਰ, ਬਾਏ। ਐਨੀਵੇਜ਼, ਆਪਾਂ ਸ਼ੋਅ ਨੂੰ ਅੱਗੇ ਤੋਰਦੇ ਹਾਂ ਜੀ, ਸ਼ੋਅ ਨੂੰ ਅੱਗੇ ਲੈ ਕੇ ਜਾਂਦੇ। ਜਿਵੇਂ ਮੈਂ ਤੁਹਾਡੇ ਨਾਲ ਪਹਿਲਾਂ ਗੱਲ ਕਰ ਰਿਹਾ ਸੀ ਇਸ ਨਾਮ ਰਾਤ ਦੇ ਆਉਣ ਤੋਂ ਪਹਿਲਾਂ ਕਿ ਸਾਡੇ ਸ਼ੋਅ ਦੇ ਵਿੱਚ ਆ ਰਹੇ ਨੇ ਸਾਡੇ ਮਹਿਮਾਨ ਹੈ ਖਸੂਸੀ, ਉਹ ਦੋ ਭਰਾ, ਉਹ ਭਰਾਵਾਂ ਦੀ ਜੋੜੀ ਜਿਨ੍ਹਾਂ ਬਾਰੇ ਕਿਹਾ ਜਾਂਦਾ ਕਿ ਇਹ ਦੋਵੇਂ ਹੰਸਾਂ ਦੀ ਜੋੜੀ ਨੇ। ਇਹ ਕਿਉਂ ਹੰਸਾਂ ਦੀ ਜੋੜੀ ਨੇ ਤੁਹਾਨੂੰ ਹੁਣੇ ਪਤਾ ਲੱਗੇਗਾ। ਵੈਸੇ ਭਾਈਆਂ ਵਰਗਾ, ਭਰਾਵਾਂ ਵਰਗਾ ਦੁਨੀਆਂ 'ਤੇ ਰਿਸ਼ਤਾ ਵੀ ਕੋਈ ਨਹੀਂ, ਕਹਿੰਦੇ ਨਾ ਕਿ ਭਾਈਆਂ ਬਾਜ ਮੁਹੰਮਦਾ ਕੰਡ ਨੰਗੀ, ਭਾਵੇਂ ਮਗਰ ਕਬੀਲੇ ਦਾ ਤੁਰੰਡ ਹੋਵੇ। ਜਿੰਨੀ ਮਰਜ਼ੀ ਦੁਨੀਆ ਤੁਹਾਡੇ ਮਗਰ ਹੈ, ਜਦ ਤੱਕ ਭਰਾ ਨਾਲ ਨਹੀਂ, ਤੁਸੀਂ ਕਿਸੇ ਕੰਮ ਦੇ ਨਹੀਂ। ਸੋ ਉਹ ਦੋ ਭਰਾਵਾਂ ਦੀ ਗੱਲ ਕਰ ਰਹੇ ਹਾਂ, ਨਵਰਾਜ ਹੰਸ, ਯੁਵਰਾਜ ਹੰਸ।
ਦੇਸੀ ਦਾਰੂ ਇੰਗਲਿਸ਼ ਬਾਰ ਛੋਟੇ ਛੋਟੇ ਐਕਟ ਮਾਰਦੇ ਨੇ ਛੋਟੇ ਛੋਟੇ ਵੈਲਕਮ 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 ਥੈਂਕ ਯੂ ਸੋ ਮਚ ਐਂਡ ਯੂ ਆਰ ਮੋਸਟ ਵੈਲਕਮ ਮਾਈ ਡੀਅਰ ਬ੍ਰਦਰਸ ਇਨ ਥੈਂਕ ਯੂ ਬਾਜੀ ਲਵਲੀ ਸ਼ੋ ਹਸਦਿਆਂ ਦੇ ਘਰ ਵਸਦੇ ਚਲੋ ਆਓ ਜੀ ਆਪਾਂ ਬਹਿ ਕੇ ਗੱਲਬਾਤ ਕਰਦੇ ਹਾਂ ਜੀ ਅੱਛਾ ਠੀਕ ਵਾਹ ਜੀ ਬ੍ਰਦਰ ਪੁੰਜੇ ਕਿਉਂ ਬਹਿ ਗਏ ਤੁਸੀਂ ਨਹੀਂ ਤੁਸੀਂ ਮੈਂ ਕਿਹਾ ਵੱਡੇ ਬਹਿ ਗਏ ਤੇ ਅਸੀਂ ਬਹਿ ਜਾਂਦੇ ਉੱਥੇ ਉਹ ਸੋਫਾ ਕਿੱਥੇ ਆ ਓਏ ਇਹ ਬੈਠੋ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਸੋਫੇ ਕਿੱਦਾਂ ਦੇ ਲੱਗੇ ਸਾਡੇ ਸੋਫੇ ਕਾਫੀ ਚਿੱਟੇ ਚਿੱਟੇ ਲੱਗ ਰਹੇ ਭਾਜੀ ਔਰ ਮਹਿੰਗੇ ਵੀ ਆ ਕਾਫੀ ਭਾਜੀ ਇਹ ਆਨਸਰ ਲੌਕ ਕਰ ਦਿੱਤਾ ਜਾਏ ਕੰਪਿਊਟਰ ਜੀ ਕਿਉਂਕਿ ਜਦੋਂ ਜਨਾਬ ਹੰਸਰਾਜ ਹੰਸ ਉਹਨਾਂ ਦਾ ਨਾਮ ਆਉਂਦਾ ਤੇ ਅਦਬ ਦੀ ਗੱਲ ਹੋਣੀ ਬਹੁਤ ਜ਼ਰੂਰੀ ਹੈ ਕਿਉਂਕਿ ਉਹਨਾਂ ਦੇ ਬੱਚਿਆਂ ਦੇ ਵਿੱਚੋਂ ਉਹਨਾਂ ਦਾ ਆਪਣਾ ਇੱਕ ਜਿਹੜਾ ਚਿਹਰਾ ਮੋਹਰਾ ਨਜ਼ਰ ਆਉਂਦਾ ਸੋ ਹੰਸ ਰਾਜ ਹੰਸ ਉਹਨਾਂ ਦੀ ਵਿਰਾਸਤ ਉਹਨਾਂ ਦੀ ਲੈਗੇਸੀ ਨੂੰ ਅੱਗੇ ਲੈ ਕੇ ਤੁਰ ਰਹੇ ਇਹ ਦੋਨੋਂ ਫਰਜ਼ੰਦ ਉਹਨਾਂ ਦੇ ਇਹ ਅਦਬ ਦੀ ਗੱਲ ਮੈਂ ਤਾਂ ਕਰ ਰਿਹਾ ਕਿ ਦੋਵੇਂ ਸ਼ਰਾਰਤੀ ਨੇ ਨੋਟੀ ਨੇ ਬਾਅਦ 'ਚ ਕੋਈ ਇਹਨਾਂ ਨੇ ਮੈਨੂੰ ਉੱਦਾਂ ਦੀ ਗੱਲ ਕਰਨ ਨਹੀਂ ਦੇਣੀ ਮੇਰੀ ਮੇਰੀ ਗੱਲ ਨਹੀਂ ਚਲੋ ਪਹਿਲਾ ਕੁਐਸਚਨ ਇਮਾਨਦਾਰੀ ਨਾਲ ਜਵਾਬ ਦੇਣਾ ਜੀ ਨਵਰਾਜ ਹੰਸ ਤੇ ਯੁਵਰਾਜ ਹੰਸ ਜੀ ਭਾਜੀ ਦੋਵਾਂ ਦੇ ਵਿੱਚੋਂ ਵਧੀਆ ਆਰਟਿਸਟ ਕੌਣ ਹੈ ਅਰੇ ਯੁਵਰਾਜ ਦੋਨੋਂ ਹੀ ਅੱਛੇ ਆ ਲੈ ਇਹ ਫਿਰ ਮੋਡੈਸਟੀ ਹੈ ਭਾਜੀ ਹੁਣ ਤੁਸੀਂ ਸਵਾਲ ਹੀ ਐਸਾ ਪੁੱਛ ਰਹੇ ਹੋ ਇਹ ਤਾਂ ਫਸਾਉਣ ਵਾਲੀ ਗੱਲ ਹੈ ਤੁਸੀਂ ਮੈਨੂੰ ਦੋਵਾਂ ਨੇ ਫਸਾਉਣਾ ਮੈਨੂੰ ਪਤਾ ਨਹੀਂ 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 ਮੈਂ ਮੇਰਾ ਪੂਰੀ ਇੰਡਸਟਰੀ ਚ ਮੇਰੀ ਫੇਵਰਿਟ ਵੋਕਲ ਵੀ ਆਫਟਰ ਮਾਈ ਫਾਦਰ ਐਂਡ ਮੇਰੀ ਫੈਮਿਲੀ ਐਕਸਟੈਂਡਡ ਫੈਮਿਲੀ ਉਹਨਾਂ ਤੋਂ ਬਾਅਦ ਜੇ ਮੈਨੂੰ ਸੱਚੀ ਕਿਸੇ ਦੀ ਵੋਕਲ ਪਸੰਦ ਹੈ ਪੰਜਾਬੀ ਇੰਡਸਟਰੀ ਚ ਉਹ ਯੁਵਰਾਜ ਹੈ ਔਰ ਐਕਟਿੰਗ ਵੀ ਐਕਟਿੰਗ ਚ ਵੀ ਮੈਨੂੰ ਇਦਾਂ ਲੱਗਦਾ ਕਿ ਇਹਦੇ ਨਾਲ ਸੋਹਣਾ ਕੋਈ ਮੁੰਡਾ ਨਹੀਂ ਪੰਜਾਬ ਚ ਬਹੁਤ ਸਭ ਤੋਂ ਸੋਹਣਾ ਮੁੰਡਾ ਪਰਿਵਾਰ ਖੂਨ ਬੋਲ ਰਿਹਾ ਨਾ ਜੋ ਕਿ ਇਹ ਭਰਾ ਵਾਲੀ ਫੀਲਿੰਗ ਜ਼ਿਆਦਾ ਬੋਲ ਰਹੀ ਵੈਸੇ ਮੈਂ ਦੱਸਾਂ ਇਹ ਮੇਰੀ ਜਾਨ ਹੈ ਮੇਰੀ ਯੁੱਗੀ ਬੁੱਗੀ ਜੇ ਭਰਾਵਾਂ ਦੀ ਗੱਲ ਕਰੀਏ ਹੁਣੇ ਤੁਸੀਂ ਬੜਾ ਪਿਆਰ ਆਪਸ 'ਚ ਦਿਖਾ ਰਹੇ ਸੀ ਜਦੋਂ ਬਚਪਨ 'ਚ ਹੁੰਦੇ ਆ ਛੋਟੇ ਹੁੰਦੇ ਆ ਉਦੋਂ ਇੰਨੀ ਸਮਝ ਨਹੀਂ ਹੁੰਦੀ ਅਜੇ ਜ਼ਿੰਦਗੀ 'ਚ ਕਿੰਨੀਆਂ ਕੁ ਜ਼ਿਆਦਤੀਆਂ ਕੀਤੀਆਂ ਇਮਾਨਦਾਰੀ ਨਾਲ ਦੱਸਣਾ ਭਾਜੀ ਵੱਡਾ ਭਰਾ ਧੱਕਾ ਕਰਦਾ ਮੰਨ ਜਾਈ ਮੇਰੀ ਗੱਲ ਓਨੈਸਟਲੀ ਤੁਸੀਂ ਸੱਚ ਜਾਣੋ ਮੈਂ ਧੱਕਾ ਕਰਦਾ ਹੁੰਦਾ ਦੱਸੋ ਅੱਛਾ ਹੋਰ ਕੀ ਅਸੀਂ ਨਾ ਭਾਜੀ ਨੂੰ ਕ੍ਰਿਕਟ ਦਾ ਬਹੁਤ ਸ਼ੌਂਕ ਸੀਗਾ ਤੁਹਾਨੂੰ ਪਤਾ ਹੀ ਆ ਹਨਾ ਬਹੁਤ ਖੇਡਣਾ ਇਹਨਾਂ ਨੇ ਕ੍ਰਿਕਟ ਤੇ ਇਹਨਾਂ ਨੂੰ ਜਨੂਨ ਹੁੰਦਾ ਸੀ ਕਿ ਮੈਨੂੰ ਕੋਈ ਖੇਡੀ ਜਾਵੇ ਅਤੇ ਮੈਂ ਕਹਿਣਾ ਮੈਂ ਇੱਕ ਸ਼ਰਤ 'ਤੇ ਖੇਡੂੰਗਾ ਤੇਰਾ ਪਹਿਲਾਂ ਮੇਰੀ ਵਾਰੀ ਦੇ ਤੂੰ ਠੀਕ ਆ ਫਿਰ ਮੈਂ ਇੱਕ ਘੰਟਾ ਡੇਢ ਘੰਟਾ ਭਾਜੀ ਤੋਂ ਬੋਲਿੰਗ ਕਰਾਉਣੀ ਫਿਰ ਜਦੋਂ ਮੇਰੀ ਬੋਲਿੰਗ ਪਾਉਣ ਦੀ ਵਾਰੀ ਆਉਣੀ ਮੈਂ ਦੌੜ ਜਾਣਾ ਔਰ ਇਹ ਇਹ ਸ਼ੁਰੂ ਤੋਂ ਸਭ ਤੋਂ ਸ਼ਰਾਰਤੀ ਰਿਹਾ ਸਾਡੀ ਫੈਮਿਲੀ ਮੈਂ ਐਕਚੁਅਲੀ ਸ਼ਰਾਰਤ ਤੁਸੀਂ ਨਾ ਥੋੜ੍ਹੀ ਜਿਹੀ ਗੱਲ ਗੋਲਮੋਲ ਕਰਦੇ ਇਹ ਕਦੇ ਹੋ ਨਹੀਂ ਸਕਦਾ ਕਿ ਹਰ ਵਾਰੀ ਯੁਵਰਾਜ ਵਾਰੀ ਲੈ ਕੇ ਦੌੜ ਜਾਂਦਾ ਹੋਵੇ ਅਤੇ ਨਵਰਾਜ ਨੇ ਸਿਰਫ ਸ਼ਿਕਾਇਤ ਲਾ ਕੇ ਸਾਰਤਾ ਹੋਵੇ ਕਰੀ ਤਾਂ ਖਰੁੰਡੇ ਮਾਰੇ ਹੋਣੇ ਮੇਰੇ ਫਰੈਂਡਸ ਆਉਂਦੇ ਸੀ ਨਾ ਘਰੇ ਮੈਂ ਵੱਡਾ ਸੀਗਾ ਇਹਨੂੰ ਪਹਿਲਾਂ ਇਹਨੇ ਵੇਟ ਕਰਨੀ ਕਿ ਇਹਦੇ ਫਰੈਂਡਸ ਅੰਦਰ ਜਾਣਗੇ ਅਤੇ ਉਹ ਤੋਂ 10 ਕੁ ਮਿੰਟ ਬਾਅਦ ਮੈਂ ਖੜਕਾਊਂਗਾ ਫਿਰ ਇਹਨੇ ਖੜਕਾਉਣਾ ਵੀ ਹੈ ਖੋਲ ਕੀ ਕਰਨਾ ਆਪਣੇ ਦੋਸਤਾਂ ਨਾਲ ਜਲਦੀ ਖੋਲ ਕੀ ਕਰ ਮੈਂ ਕਹਿੰਦਾ ਯਾਰ ਦਿੱਲੀ 5 ਮਿੰਟ ਰੁਕ ਜਾ ਇਹਦਾ ਨਾਮ ਦਿੱਲੀ ਛੋਟੇ ਮੈਂ ਕਿਹਾ ਯਾਰ ਦਿੱਲੀ 10 ਮਿੰਟ ਰੁਕ ਜਾ ਅਸੀਂ ਖੋਲਦੇ ਫਿਰ ਇਹਨੇ ਕਹਿਣਾ ਮੈਂ ਨਹੀਂ ਮੈਨੂੰ ਪੈਸੇ ਦੇ ਨਵਰਾਜ ਨੂੰ ਕੱਪੜਿਆਂ ਦਾ ਬਹੁਤ ਸ਼ੌਂਕ ਹੈ ਔਰ ਕੱਪੜਿਆਂ ਨਾਲੋਂ ਜ਼ਿਆਦਾ ਬੂਟਾਂ ਦਾ ਸ਼ੌਂਕ ਹੈ ਇਹਨੂੰ ਔਰ ਇਹਦੇ ਇੰਨੇ ਖੂਬਸੂਰਤ ਕੱਪੜੇ ਹੁੰਦੇ ਅੱਜ ਤਾਂ ਇਹਦੇ ਵੀ ਅੱਛੇ ਲੱਗ ਰਹੇ ਨਵਰਾਜ ਦੇ ਵੈਸੇ ਅੱਜ ਕੀ ਰੀਜ਼ਨ ਅੱਜ ਤੇਰੇ ਕੱਪੜੇ ਵੀ ਅੱਛੇ ਅੱਜ ਮੇਰੇ ਜਿਹੜੇ ਮੈਂ ਕੱਪੜੇ ਲਿਆਇਆ ਸੀ ਉਹ ਮੈਂ ਘਰੇ ਭੁੱਲ ਗਿਆ ਤਾਂ ਕਰਕੇ ਇਹ ਤਾਂ ਮੈਂ ਉਦੋਂ ਹੀ ਪਾ ਕੇ ਆਇਆ ਸੀ ਇਹ ਫਿਰ ਉਦਾਂ ਕਿਤੇ ਪਾਏ ਅੱਜ ਨਹੀਂ ਆਪਣੇ ਅੱਛਾ ਇਹ ਵੀ ਘਰ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਛੋਟੇ ਨਾਲ ਸਭ ਤੋਂ ਵੱਡੀ ਟ੍ਰੈਜਡੀ ਇਹ ਹੁੰਦੀ ਹੈ ਕਿ ਉਹਨੂੰ ਪਸੰਦ ਹੋਣ ਜਾਂ ਨਾ ਪਸੰਦ ਹੋਣ ਉਹਨੂੰ ਫਿਰ ਵੀ ਆਪਣੇ ਵੱਡੇ ਭਰਾ ਦੇ ਕੱਪੜੇ ਛੋਟੇ ਨੂੰ ਪਾਉਣੇ ਪੈਂਦੇ ਧੱਕੇ ਨਾਲ ਨਹੀਂ ਧੱਕੇ ਨਾਲ ਨਹੀਂ ਮੈਂ ਚੋਰੀ ਕਰਦਾ ਸੀਗਾ ਸਾਡੀ ਫਿਲਮ ਦਾ ਸ਼ੂਟ ਚੱਲਿਆ ਬੁਰਰਾ ਦਾ ਤੇ ਸ਼ਿਮਲਾ ਘੁੰਮਣ ਗਏ ਤੇ ਭਾਜੀ ਦੀ ਨਾ ਇੱਕ ਜੀਨ ਮੈਨੂੰ ਬੜੀ ਪਸੰਦ ਹੁੰਦੀ ਸੀ ਮੈਂ ਚੋਰੀ ਲੈ ਗਿਆ ਮੈਂ ਦੱਸਿਆ ਹੈ ਨਹੀਂ ਭਾਜੀ ਨੂੰ ਉਹ ਮੈਂ ਪਾ ਕੇ ਤੇ ਫੋਟੋ ਪਾਤੇ ਇੱਦਾਂ ਚਲੋ ਲਾਈਕ ਲੂਇਕ ਆਏ ਵਧੀਆ ਥੱਲੇ ਇੱਕ ਮੈਂ ਕਮੈਂਟ ਪੜ੍ਹ ਰਿਹਾ ਓਏ ਮੇਰੀ ਜੀਨ ਵਾਪਸ ਕਰ ਅੱਛਾ ਮੈਂ ਉਹਨੂੰ ਕਿਹਾ ਮੈਂ ਕਿਹਾ ਮੇਰੀਆਂ ਜੀਨਾਂ ਵਾਪਸ ਕਰ ਉੱਥੇ ਕਮੈਂਟ 'ਤੇ ਫਿਰ ਮੈਂ ਲਿਖਿਆ ਮੇਰਾ ਭਾਈ ਚੋਰ ਹੈ ਸੋ ਗੱਲ ਇਹ ਹੈ ਜੀ ਕਿ ਗੱਲ ਫਿਰ ਆਪਾਂ ਵਾਪਸ ਇਹਨਾਂ ਦੇ ਬਚਪਨ ਅਤੇ ਇਹਨਾਂ ਦੀ ਆਪਸੀ ਨਿੱਜੀ ਜ਼ਿੰਦਗੀ 'ਤੇ ਲੈ ਕੇ ਆਉਂਦੇ ਹਾਂ ਔਰ ਜਿੱਦਾਂ ਅਸੀਂ ਪਹਿਲਾਂ ਵੀ ਦੱਸਿਆ ਸੀ ਕਿ ਨਵਰਾਜ ਨੂੰ ਸ਼ੂਜ਼ ਦਾ ਬੜਾ ਸ਼ੌਂਕ ਹੈ ਜੇ ਗਿਣਤੀ ਕਰੀਏ ਨਵਰਾਜ ਬਚਪਨ ਤੋਂ ਲੈ ਕੇ ਹੁਣ ਤੱਕ ਕਿੰਨੇ ਕੁ ਸ਼ੂਜ਼ ਖਰੀਦੇ 1400 1450 ਸ਼ੂ ਹੋਣਾ ਮੇਰੇ ਕੋਲ ਤੇਰਾ ਭਲਾ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਐਂਡ ਇਹ ਸਿੰਗਰ ਬਣਨ ਤੋਂ ਬਾਅਦ ਨਹੀਂ ਪਿਆ ਮੰਨ ਲਓ ਜਿਹੜੇ ਸ਼ੂਜ਼ ਅੱਛੇ ਲੱਗੇ ਪਰ ਉਹ ਖਰੀਦੇ ਨਹੀਂ ਜਾ ਸਕਦੇ ਕਿਸੇ ਦੇ ਨੇ ਅਤੇ ਫਿਰ ਇੱਦਾਂ ਕਦੇ ਮਤਲਬ ਇਹ ਵੀ ਹੋਇਆ ਵੀ ਚਲੋ ਨਹੀਂ ਨਹੀਂ ਇਹ ਇੱਦਾਂ ਤਾਂ ਨਹੀਂ ਕਦੀ ਕਿਉਂਕਿ ਮੇਰੇ ਫਾਦਰ ਸਾਹਿਬ ਉਹਨਾਂ ਤੋਂ ਜਿਹੜੀ ਤਾਲੀਮ ਮਿਲੀ ਉਹ ਤਾਂ ਖਾਸ ਕਰ ਇਹਨਾਂ ਚੀਜ਼ਾਂ 'ਤੇ ਤਾਂ ਪਹਿਲਾਂ ਹੀ ਸੀਗਾ ਵੀ ਕਿ ਕਦੀ ਚੀਜ਼ ਕਿਸੇ ਦੀ ਚੱਕਣੀ ਨਹੀਂ ਔਰ ਕਿਸੇ ਦਾ ਹੱਕ ਮਾਰਨਾ ਨਹੀਂ ਆ ਉਹ ਹੁਣ ਫਿਰ ਇੱਦਾਂ ਹੀ ਹੁੰਦਾ ਜਦੋਂ ਜਿਹੜੀ ਚੀਜ਼ ਖਰੀਦਣ ਵਾਲੀ ਹੁੰਦੀ ਜਿਹੜੀ ਖਰੀਦ ਸਕਦਾ ਮੈਂ ਉਹ ਮੈਂ ਲੈ ਲੈਂਦਾ ਹੁਣ ਆਪ ਹੀ ਜਿਹੜੇ ਫਿਰ ਮੈਨੂੰ ਲੱਗਦਾ ਕਿ ਮੇਰੇ ਬਜਟ ਤੋਂ ਥੋੜ੍ਹੇ ਬਾਹਰ ਜਾ ਰਹੀ ਹੈ ਚੀਜ਼ ਉਹ ਫਿਰ ਡੈਡੀ ਨੂੰ
ਹੱਥ ਪੈਰ ਜੁੜ ਲਈਦੇ। ਤੇ ਤੁਸੀਂ ਗੱਲ ਕੀਤੀ ਵੀ ਨਿੱਕੀ ਹੁੰਦਿਆਂ ਮਾਰਕੁੱਟ ਦੀ ਵੀ ਜੁੱਤੀਆਂ ਪੈ ਵੀ ਜਾਂਦੀਆਂ ਹੁੰਦੀਆਂ ਸੀ ਹਨਾ, ਪਰ ਇਹ ਕਦੇ ਹੋਇਆ ਵੀ ਸ਼ਰਾਰਤ ਕਿਸੇ ਹੋਰ ਦੀ ਤੇ ਕੁੱਟ ਕਿਸੇ ਹੋਰ ਨੂੰ ਪੈ ਜਾਂਦੀ ਸੀ? ਕੁੱਟ ਇਹਨੂੰ ਹੀ ਪੈਣੀ। ਜਿਹੜੀਆਂ ਨਵੀਆਂ ਜੁੱਤੀਆਂ ਮੰਮੀ ਲੈ ਕੇ ਆਉਂਦੀ ਸੀ ਉਹ ਟੈਸਟ ਮੇਰੇ ਤੇ ਪਹਿਲਾਂ ਤੇਰੇ ਤੇ ਟੈਸਟ ਹੋਈ ਕਿ ਦੇਖਦੇ ਆ ਟੁੱਟੂ ਟੁੱਟੂ ਦਾ ਨਹੀਂ। ਅੱਛਾ ਇੱਕ ਹੋਰ ਗੱਲ ਦੱਸਾਂ, ਅਸੀਂ ਹੱਲੇ ਵੀ ਜਦੋਂ ਵੀ ਘਰ ਜਾਈਦਾ ਜੁੱਤੀਆਂ ਦੇ ਹੱਲੇ ਵੀ ਪੈਂਦੀਆਂ ਮਹਾਰਾਜ ਕਿਆ ਮੇਰੀ ਆਪਣੀ ਵੀ ਆਉਣ ਵਾਲੀ ਹੋਣੀ ਵੈਸੇ, ਉਹ ਸੁੰਘ ਲੈਂਦੀ ਹੁੰਦੀ ਜਦੋਂ ਕੋਈ ਅੱਛਾ ਗੈਸਟ ਆ ਜਾਂਦਾ। ਨੱਚਣ ਤੋਂ ਪਹਿਲਾਂ ਮੌਕਾ ਦਿਆਂਗੇ ਸਭਨਾਂ ਨੂੰ, ਇੱਕ ਮੌਕਾ ਦਿਆਂਗੇ, ਇੱਕ ਸੋਹਣੇ ਦਾ ਕੋਕਾ ਦਿਆਂਗੇ, ਇੱਕ ਸੋਹਣੇ ਦਾ ਕੋਕਾ ਦਿਆਂਗੇ, ਪਰਸ ਪਰਾ ਡਾਨਾ। ਇੰਟਰਵਿਊ ਵੀ ਲਿਆਂਗੇ, ਚੈਟ ਵੀ ਕਰਾਂਗੇ, ਇੰਟਰਵਿਊ ਵੀ ਕਿਆਂਗੇ, ਗਾਏ ਜੇ ਸਾਡੇ ਨਾਲ ਇੰਟਰਵਿਊ ਵੀ ਕਰਾਂਗੇ, ਨੱਚਣ ਤੋਂ ਪਹਿਲਾਂ ਮੌਕਾ ਦਿਆਂਗੇ ਸਭਨਾਂ ਨੂੰ, ਇੱਕ ਮੌਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ, ਉਹਨੂੰ ਦਿਲ ਵੀ ਦਿਆਂਗੇ, ਉਹਨੂੰ ਦਿਲ ਵੀ ਦਿਆਂਗੇ, ਉਹ ਨੱਚੀ ਜੋ ਸਾਡੇ ਨਾਲ, ਉਹਨੂੰ ਦਿਲ ਵੀ ਦਿਆਂਗੇ, Hi, Navi UV, welcome to the show. ਤੁਹਾਨੂੰ ਬੜੀ ਮਿਰਚੀ ਲੱਗਦੀ ਹੈ, ਮੈਂ ਕਿਸੇ ਨੂੰ ਪਿਆਰ ਨਾਲ ਬੁਲਾ ਲਵਾਂ ਤਾਂ ਤੁਹਾਨੂੰ ਕੀ ਪ੍ਰੋਬਲਮ ਹੈ? ਮੈਂ ਜੋ ਮਰਜ਼ੀ ਬੁਲਾਵਾਂ ਇਹਨਾਂ ਨੂੰ। ਹਾਂ ਤੂੰ ਆਪਣੀ ਮਰਜ਼ੀ ਕਰਨੀ, ਮੇਰੀ ਕਦੇ ਚੱਲੀ ਇਸ ਘਰ ਦੇ ਵਿੱਚ? ਬੰਦਾ ਤੇ ਆਪਣੀ ਮਰਜ਼ੀ ਨਾਲ ਟੀਵੀ ਦਾ ਚੈਨਲ ਨਹੀਂ ਬਦਲ ਸਕਦਾ, ਇੰਨੀ ਔਕਾਤ ਨਹੀਂ ਹੁੰਦੀ ਬੰਦੇ ਦੀ। ਔਰ ਐਸੀਆਂ ਇਮੋਸ਼ਨਲ ਹੋ ਕੇ ਟੀਵੀ ਵੇਖਣਗੀਆਂ ਨਾ, ਸੀਰੀਅਲ 'ਚ ਕਿਸੇ ਜਨਾਨੀ ਦਾ ਬੰਦਾ ਮਰ ਜਾਵੇ 3 ਦਿਨ ਰੋਟੀ ਨਹੀਂ ਖਾਂਦੀ, ਅਤੇ ਬੰਦੇ ਆਪਣੇ ਦੀ ਲੱਤ ਟੁੱਟੀ ਹੋਵੇ ਉਹ ਉੱਠ ਕੇ ਵਿਚਾਰਾ ਆਹ ਪਾਣੀ ਲੈਣ ਇੱਦਾਂ ਜਾਂਦਾ। ਸ਼ਰਮ ਕਰੋ ਕੁੱਗੀ ਜੀ, ਸ਼ਰਮ ਕਰੋ। ਉਸੇ ਚੀਜ਼ ਦੀ ਸ਼ਰਮ ਆ ਰਹੀ ਮੈਨੂੰ। ਨਹੀਂ ਨਹੀਂ, ਆਪ ਜਿੱਦਾਂ ਤੁਸੀਂ ਬੜੀ ਆਪਣੀ ਜਨਾਨੀ ਦੀ ਹੈਲਪ ਕਰਦੇ ਹੋ। ਕੀ ਨਹੀਂ ਹੈਲਪ ਕੀਤੀ? ਮਾਰਕੀਟ ਤੋਂ ਫੋਨ ਕੀਤਾ ਸੀ, ਬੇਬੀ ਸਮਾਨ ਜ਼ਿਆਦਾ ਹੋ ਗਿਆ, ਆ ਕੇ ਪਲੀਜ਼ ਮੈਨੂੰ ਪਿਕਅਪ ਕਰ ਲਓ ਨਾ, ਉੱਥੇ ਇਹਨਾਂ ਦੀ ਐਕਸਕਿਊਜ਼ ਸ਼ੁਰੂ ਹੋ ਜਾਂਦੀਆਂ। ਪਰ ਜੇ 12 ਵਜੇ ਇਹਨਾਂ ਦਾ ਸ਼ਰਾਬੀ ਦੋਸਤ ਇਹਨਾਂ ਨੂੰ ਸ਼ਰਾਬ ਪੀਣ ਲਈ ਬੁਲਾਵੇ ਤਾਂ ਇਹ ਟੁੱਟੀ ਲੱਤ ਲੈ ਕੇ ਭੱਜਦੇ ਜਾਂਦੇ ਨੇ। ਵਾਹ, ਹੈ ਪਤਾ ਵੀ ਉੱਥੇ ਜਾ ਕੇ ਸਬੂਤੀ ਹੋਣੀ ਹੈ। ਬੰਦਾ ਜਾਂਦਾ ਟੁੱਟੀ ਲੱਤ ਨਾ ਆਉਂਦਾ ਭੰਗੜੇ ਪਾਉਂਦਾ ਫਿਰ ਉੱਥੋਂ। ਵੈਸੇ ਵੀ ਤੁਹਾਨੂੰ ਤਾਂ ਲੱਗਦਾ ਕਿ ਵੋਟੀ ਦਾ ਇੱਕੋ ਹੀ ਕੰਮ ਹੈ, ਹਸਬੈਂਡ ਦੇ ਇਸ਼ਾਰਿਆਂ 'ਤੇ ਨੱਚਣਾ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਘੁੱਗੀ ਜੀ, ਜ਼ਮਾਨਾ ਬਦਲ ਗਿਆ। ਅੱਜ ਕੱਲ੍ਹ ਦੀਆਂ ਵਾਈਫਸ ਹਸਬੈਂਡ ਦੀ ਸਾਰੀ ਗੱਲਾਂ ਮੰਨਦੀ ਨਹੀਂ ਆ। ਇਹ ਕਦੋਂ ਜ਼ਮਾਨਾ ਬਦਲ ਗਿਆ? ਜ਼ਮਾਨਾ ਸ਼ੁਰੂ ਤੋਂ ਇੱਦਾਂ ਦਾ, ਅੱਗੇ ਕਦੋਂ ਮੰਨਦੀਆਂ ਹੁੰਦੀਆਂ ਸੀ? ਇਹ ਸ਼ੋਲੇ ਫਿਲਮ ਅੱਜ ਆਈ ਸੀ, ਉਹ ਧਰਮਿੰਦਰ ਕਹਿੰਦਾ ਮਰ ਗਿਆ ਬਸੰਤੀ, ਇਹਨੇ ਕੁੱਤੋਂ ਕੇ ਸਾਹਮਣੇ ਮਤ ਨਾਚਣਾ, ਪਰ ਬਸੰਤੀ ਨੂੰ ਜਿੰਨੇ ਠੁੰਮ ਕੇ ਆਉਂਦੇ ਸੀ ਲਾ ਕੇ ਹਟੀ ਅਗਲੀ। ਤੁਹਾਨੂੰ ਕੀ ਲੱਗ ਰਿਹਾ, ਉਹਨੂੰ ਬਹੁਤ ਮਜ਼ੇ ਆ ਰਹੇ ਸੀ, ਉਹਨੂੰ ਨੱਚਣ ਦਾ ਕੋਈ ਸ਼ੌਕ ਨਹੀਂ ਸੀ, ਉਹਦੇ ਹਸਬੈਂਡ ਦੀ ਜਾਨ ਤੇ ਆਈ ਸੀ ਤਾਂ ਕਰਕੇ ਉਹ ਨੱਚਦੀ ਪਈ ਸੀ ਵਿਚਾਰੀ? ਨਹੀਂ, ਐਡੀ ਵਿਚਾਰੀ ਜਾਨ ਤੇ ਆਈ ਸੀ ਬੰਦੇ ਦੀ ਤੇ ਤਾਂ ਨੱਚ ਰਹੀ ਸੀ? ਬੰਦਾ ਮੁਸੀਬਤ 'ਚ ਫਸਿਆ ਹੋਵੇ ਜਨਾਨੀਆਂ ਨੂੰ ਨਾਚ ਸੁੱਝਦੇ ਨੇ, ਮਤਲਬ ਮੈਂ ਕੱਲ ਨੂੰ ਕਿਤੇ ਮਰਨੇ ਪਿਆਵਾਂਗਾ ਤੂੰ ਡਾਂਸ ਸ਼ੁਰੂ ਕਰ ਦੇਂਗੀ ਉੱਥੇ? ਯਾਰ ਭਾਜੀ ਹੈਲੋ, ਉਹ ਹੈਲੋ, ਉਹ ਭਾਜੀ ਯਾਰ ਸਾਨੂੰ ਲੱਗਾ ਸੀ ਤੁਸੀਂ ਇੰਟਰਵਿਊ ਲਈ ਬੁਲਾਇਆ, ਤੁਸੀਂ ਆਪਣਾ ਹੀ ਕਲੇਸ਼ ਹੋ ਗਿਆ, ਜਾਈਏ ਅਸੀਂ ਵਾਪਸ ਜਾਈਏ ਫਿਰ। ਕੀ ਇੰਟਰਵਿਊ ਕਰੀਏ ਤੁਹਾਡੀ, ਤੁਹਾਡਾ ਪਤਾ ਨਹੀਂ ਭੁੱਲਿਓ ਦੋਵੇਂ ਸਾਨੂੰ ਯਾਰ, ਭਾਜੀ ਨਵਰਾਜ ਹੈ, ਯੁਵਰਾਜ ਹੈ, ਭਾਜੀ ਸਾਡੇ ਤੋਂ ਪਦਮ ਸ਼੍ਰੀ ਐਮਪੀ ਮੈਂਬਰ ਪਾਰਲੀਮੈਂਟ ਹੰਸਰਾਜ ਹੁਣ ਦੋਨਾਂ ਦੇ ਭਾਜੀ ਕੀ ਗਲਤੀ ਹੋ ਗਈ ਭਾਜੀ, ਦਲੇਰ ਮਹਿੰਦੀ ਹੁਣੇ ਤੁਹਾਡੇ ਸਹੁਰਾ ਸਾਹਿਬ ਨੇ, ਤੁਸੀਂ ਦੋਵੇਂ ਫਿਲਮਾਂ ਜਾਂਦੇ ਹੋ ਗਾਣੇ ਗਾਉਂਦੇ ਹੋ, ਕੀ ਇੰਟਰਵਿਊ ਕਰੀਏ ਯਾਰ ਤੁਹਾਨੂੰ? ਉਹ ਚਲੋ ਤੁਸੀਂ ਲੜ ਲਓ, ਲੜ ਲਓ, ਲੜ ਲਓ ਭਰਾਵਾ, ਲੜ ਲਓ, ਲੜ ਲਓ। ਓਹ ਸੋਰੀ ਯਾਰ ਬ੍ਰਦਰ, ਨਹੀਂ ਸੋਰੀ, ਪਤਾ ਕਿ ਨਹੀਂ ਨਹੀਂ, ਮੇਰਾ ਬੀਪੀ ਆਈ ਜਾਂਦਾ ਮੈਨੂੰ ਪਾਗਲ ਕਰ ਦਿੰਦੀ ਹੈ ਯਾਰ। ਭਾਜੀ ਮੈਂ ਸਮਝ ਸਕਦਾ, ਮੇਰਾ ਵੀ ਵਿਆਹ ਹੋਇਆ ਤਾਜ਼ਾ ਤਾਜ਼ਾ, ਆਈ ਕੈਨ ਅੰਡਰਸਟੈਂਡ, ਕੋਈ ਨਹੀਂ ਭਾਜੀ, ਇਹਨਾਂ ਦੀ ਤੁਸੀਂ ਆ ਜਬਲੀਆਂ ਤੇ ਨਾ ਜਾਓ। ਨਹੀਂ ਸੋਰੀ ਸੋਰੀ ਯਾਰ, ਮੈਂ ਆਪ ਹੀ ਤਾਂ ਬੁਲਾਇਆ ਸੀ ਤੁਹਾਨੂੰ ਯਾਰ, ਸੋਰੀ ਯਾਰ। ਤੁਸੀਂ ਇੰਟਰਵਿਊ ਦਿਓ, ਜਿੰਨੀ ਆਉਂਦੀ ਸਾਰੀ ਦਿਓ ਯਾਰ, ਤੁਸੀਂ ਹੁਣ ਮਾਸਾ ਨਾ ਅੰਦਰ ਰੱਖਿਓ ਇੰਟਰਵਿਊ, ਮਨ 'ਚ ਨਾ ਰਵੇ। ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ, ਜਿੰਨੀ ਇੰਟਰਵਿਊ ਹੈਗੀ ਦੇ ਕੇ ਜਾਣੀ ਇੱਥੇ ਸਾਰੀ ਤੁਸੀਂ ਅੱਜ ਯਾਰ। ਹੁਣ ਮੈਂ ਕੁਝ ਪੁੱਛ ਲਵਾਂ? ਤੂੰ ਪੁੱਛ ਲੈ, ਮੈਂ ਤਾਂ ਪੁੱਛਣ ਜੋਗਾ ਨਹੀਂ ਰਿਹਾ ਮੁੰਡਿਆਂ ਕੋਲੋਂ ਕੁਛ। ਅੱਛਾ ਸੱਚੀ ਦੱਸਿਓ, ਤੁਹਾਡੇ ਨਾਲ ਕੋਈ ਇਹੋ ਜਿਹੀ ਇੰਬੈਰੇਸਿੰਗ ਸਿਚੁਏਸ਼ਨ ਜਾਂ ਕੋਈ ਚੀਜ਼ ਜਿਹੜੀ ਤੁਸੀਂ ਦੁਨੀਆਂ ਨੂੰ ਦੱਸਣਾ ਨਹੀਂ ਚਾਹੁੰਦੇ, ਜਿੱਦਾਂ ਇਹ ਮੂੰਹ ਖੋਲ ਕੇ ਲਾਰਾਂ ਟਪਕਦੀਆਂ ਸੌਂਦੇ, ਜੇ ਕਿਸੇ ਨੇ ਦੇਖ ਲਿਆ ਨਾ? ਮੈਨੂੰ ਸ਼ੌਂਕ ਆ ਮੂੰਹ ਖੋਲ ਕੇ ਸੌਂਦਾ, ਮੈਨੂੰ ਦਿਨੇ ਮੂੰਹ ਖੋਲਣ ਦਾ ਮੌਕਾ ਦੇ ਮੈਂ ਰਾਤੀ ਕਿਉਂ ਖੋਲਾਂ।
ਸਹੀ ਗੱਲ ਆ, ਸਹੀ ਗੱਲ ਆ। ਇਗਨੋਰ ਹਿਮ, ਮੈਂ ਤੁਹਾਡੇ ਨਾਲ। ਤੁਹਾਡੇ ਨਾਲ ਇਹੋ ਜੀ ਕੋਈ ਚੀਜ਼, ਸਮਥਿੰਗ ਐਮਬੈਰੈਸਿੰਗ? ਮੈਨੂੰ ਨਾ ਐਕਚੁਅਲੀ ਮਾਨਸੀ ਨੇ ਦੱਸਿਆ ਜੀ ਥੋੜੇ ਦਿਨ ਪਹਿਲਾਂ, ਮੈਂ ਸੁੱਤਾ ਹੋਇਆ ਨਾ ਬੋਲਦਾ ਆ। ਅੱਛਾ, ਤੇ ਮੈਨੂੰ ਡਰ ਲੱਗਦਾ ਰਹਿੰਦਾ ਮੈਂ ਕਿਸੇ ਕੁਝ ਗਲਤੀ ਨਾ ਬੋਲ ਦਵਾਂ। ਹੁਣ ਮੈਂ ਜਦੋਂ ਵੀ ਸੌਂਦਾ ਪਾਠ ਕਰਕੇ ਸੌਂਦਾ ਕਿ ਬਾਬਾ ਜੀ ਇਹੋ ਜਿਹਾ ਕੁਛ ਨਾ ਬੁਲਾ ਦਿਓ, ਹੈ ਨਾ। ਸੱਚੀ ਦੱਸਣਾ, ਤੁਹਾਡੀ ਫੈਮਿਲੀ 'ਚ ਕੋਈ ਤੁਹਾਡੇ ਵਰਗਾ ਸੋਹਣਾ ਸੁਨੱਖਾ ਮੁੰਡਾ ਹੈਗਾ? ਮੇਰੀ ਛੋਟੀ ਭੈਣ ਕੁਆਰੀ ਹੈ, ਐਂਡ ਟਰਸਟ ਮੀ, ਸ਼ੀ ਇਜ਼ ਐਜ਼ ਬਿਊਟੀਫੁਲ ਐਜ਼ ਮੀ। ਹੱਦ ਹੁੰਦੀ ਯਾਰ ਕਿਸੇ ਗੱਲ ਦੀ, ਇੰਨਾ ਕੁ ਮੂੰਹ ਹੈ ਤੁਹਾਡਾ ਤਾਂ, ਇੰਨਾ ਪਾੜ ਕੇ ਰਿਸ਼ਤਾ ਮੰਗ ਲਿਆ ਤੁਸੀਂ, ਹੈ। ਬੰਦਾ ਆਪਣੇ ਹਿਸਾਬ ਨਾਲ ਗੱਲ ਕਰੇ, ਕਿੱਥੇ ਐਡੀ ਰੋਇਲ ਹੰਸ ਫੈਮਿਲੀ, ਕਿੱਥੇ ਤੁਹਾਡੀ ਕੰਸ ਫੈਮਿਲੀ। ਜਿਹੜਾ ਕੰਮ ਕਰਨਾ ਹੀ ਉਹ ਕਰ, ਮੈਨੂੰ ਪਤਾ ਹੁਣ ਤੈਨੂੰ ਕਾਲਾ ਆਇਆ ਇਸ ਵੇਲੇ। ਥੈਂਕ ਯੂ, ਤੁਸੀਂ ਤਾਂ ਗੱਲਾਂ ਮਾਰਦੇ ਰਹੋਗੇ, ਹੁਣ ਮੈਨੂੰ ਵੀ ਗਾਣਾ ਗਾਣ ਦਿਓ ਪਲੀਜ਼ ਇਹਨਾਂ ਦੇ ਨਾਲ। ਤੇ ਮੈਂ ਰੋਕਿਆ ਕਿ ਮੈਂ ਢੋਲਕੀ ਵਜਾਉਣੀ ਤੇਰੇ ਨਾਲ। ਕਰੀਏ ਜੀ, ਚਲੋ। ਪਿਲਾ ਦੇ ਦੀਵਾਨੀ ਮੈਂ ਹੂੰ ਜਿਸ ਕੀ ਆਮ ਬੈਡ ਗਰਲ ਆਈ ਲਾਈਕ ਵਿਸਕੀ। ਪਿਲਾ ਦੇ ਦੀਵਾਨੀ ਮੈਂ ਹੂੰ ਜਿਸ ਕੀ ਆਮ ਬੈਡ ਗਰਲ ਆਈ ਲਾਈਕ ਵਿਸਕੀ। ਜਬ ਮੁਝ ਕੋ ਚੜ ਜਾਤੀ ਤੋ ਨਸ਼ੇ ਮੈਂ ਹੋ ਜਾਤੀ ਮੈਂ ਰਿਸਕੀ। ਹੋ ਦਿਲ ਚੋਰੀ ਸਾਡਾ ਹੋ ਗਿਆ, ਓਏ ਕੀ ਕਰੀਏ ਕੀ ਕਰੀਏ, ਐਣੋ ਮੈਂ ਕਿਸੇ ਕੇ ਖੋ ਗਿਆ, ਓਏ ਕੀ ਕਰੀਏ ਕੀ ਕਰੀਏ। ਮੈਂ ਨਸ਼ੇ ਮੇ ਟੱਲੀ ਨਹੀਂ ਹੁਆ। ਥੈਂਕ ਯੂ। ਹੁਣ ਜੋ ਤੁਸੀਂ ਵੀ ਕਰਨਾ ਸੀ ਕਰ ਲਿਆ ਨਾ, ਹੁਣ ਅੱਗੋਂ ਸੋਚੋ ਕੀ ਕਰੀਏ। ਮਹਿਮਾਨ ਆਏ ਨੇ, ਕੋਈ ਚਾਹ ਪਾਣੀ ਦਾ ਸੋਚੋ। ਚਲੋ ਇੱਧਰ, ਪਲੀਜ਼ ਟੋਲਰੇਟ ਹਿਮ ਫॉर ਸਮ ਮੋਰ ਟਾਈਮ। ਮੈਂ ਹੁਣੇ ਗਈ ਤਾਂ ਹੁਣੇ ਆਈ। ਅ ਬਲੈਕ ਕਾਫੀ ਵਿਲ ਡੂ ਭਾਬੀ ਜੀ। ਹਾਂਜੀ, ਇਧਰੋਂ ਵੀ ਆਰਡਰ ਲੈ ਜਾਓ। ਥੈਂਕ ਯੂ ਯਾਰ, ਥੈਂਕ ਯੂ, ਮੇਰੀ ਵਾਈਫ ਨੂੰ ਬਰਦਾਸ਼ਤ ਕੀਤਾ ਤੁਸੀਂ ਯਾਰ। ਕੋਈ ਗੱਲ ਨਹੀਂ ਭਾਈ, ਥੈਂਕਫੁਲ ਟੂ ਯੂ। ਪੈਸੇ ਥੋੜੇ ਜ਼ਿਆਦਾ ਦੇ ਦੇ, ਕੋਈ ਚੱਕਰ ਨਹੀਂ ਭਾਈ। ਨਹੀਂ ਵੈਸੇ ਤੁਮੇ ਵਿਆਹ ਗਏ, ਹੁਣ ਵੈਸੇ ਵੀ ਵਾਈਫਸ ਬਰਦਾਸ਼ਤ ਕਰਦਾ ਤੁਹਾਨੂੰ। ਮੈਂ ਉਹੀ ਕਿਹਾ, ਮੈਂ ਕਿਹਾ ਤੁਸੀਂ ਕੋਈ ਗੱਲ ਨਹੀਂ ਭਾਜੀ, ਅਸੀਂ ਆਪਣੀਆਂ ਵੀ ਕਰਦੇ ਹਾਂ। ਨਹੀਂ ਯਾਰ, ਹੁਣ ਆਦਤ ਪੈ ਗਈ ਹੋਈ ਹੈ ਹੁਣ ਐਵੇਂ। ਇਹਨੇ ਪਤਾ ਕੀ ਕਹਿਣਾ, ਨਹੀਂ ਨਹੀਂ ਮਾਈ ਵਾਈਫ ਇਜ਼ ਨਹੀਂ ਨਹੀਂ ਸ਼ੀ ਇਜ਼ ਵੈਰੀ ਨਾਈਸ, ਸ਼ੀ ਇਜ਼ ਵੈਰੀ ਨਾਈਸ। ਅਜੀਤ, ਯੂ ਆਰ ਟੂ ਸਵੀਟ ਯਾਰ। ਅੱਛਾ ਚਲੋ, ਅਜੀਤ ਦੀ ਗੱਲ ਚੱਲੀ, ਹੁਣ ਇੱਥੇ ਇੱਥੇ ਗੱਲ ਆਉਣ ਦਿਓ ਤੁਸੀਂ। ਓਏ ਅਜੀਤ ਦੇ ਫਾਦਰ ਮਿਸਟਰ ਦਲੇਰ ਮਹਿੰਦੀ, ਨਵਰਾਜ ਹੰਸ ਦੇ ਫਾਦਰ ਜਨਾਬ ਹੰਸਰਾਜ ਹੰਸ। ਕਦੀ ਇਸ ਗੱਲ ਤੋਂ ਵੀ ਲੜਾਈ ਹੋਈ ਕਿ ਮੇਰੇ ਪਾਪਾ ਜ਼ਿਆਦਾ ਵਧੀਆ ਗਾਉਂਦੇ ਅਤੇ ਮੇਰੇ ਪਾਪਾ ਜ਼ਿਆਦਾ ਵਧੀਆ ਗਾਉਂਦੇ? ਅਸੀਂ, ਸਾਡਾ ਜਿਹੜਾ ਰਿਸ਼ਤਾ ਹੈ ਨਾ ਮੇਰਾ ਔਰ ਅਜੀਤ ਦਾ, ਹਾਲੇ ਤੱਕ ਅਸੀਂ ਜਿਹੜਾ ਵੀ ਟਾਈਮ ਅਸੀਂ ਬਿਤਾਇਆ ਨਾ ਇਕੱਠਿਆਂ ਨੇ, ਉਹ ਮੇਰੇ ਖਿਆਲ ਨਾਲ ਇਸ ਕਰਕੇ ਅਸੀਂ ਜ਼ਿਆਦਾ ਖੁਸ਼ ਰਹੇ ਹਾਂ ਕਿ ਉਹ ਕਹਿੰਦੀ ਕਿ ਤੇਰੇ ਪਾਪਾ ਬਹੁਤ ਅੱਛੇ ਆ, ਔਰ ਮੈਂ ਹਮੇਸ਼ਾ ਕਿਹਾ ਕਿ ਕਿੰਗ ਆਫ ਪੋਪ ਦਲੇਰ ਮਹਿੰਦੀ ਜੀ ਹੈ ਨਾ, ਔਰ ਮੈਨੂੰ ਇਸ ਗੱਲ ਦਾ ਵੀ ਬਾਕਾਇਦਾ ਬਤਾਇਆ ਕਿ ਦੋਨੋਂ ਹੀ ਬੱਬਰ ਸ਼ੇਰ ਹੈ। ਕਿਆ ਬਾਤ, ਘੱਟ ਵੱਧ ਦੀ ਕੋਈ ਗੱਲ ਹੀ ਨਹੀਂ ਹੁੰਦੀ। ਵਾਕਈ ਦੇਖੋ, ਸੂਫੀ ਗਾਇਕੀ ਦੇ ਵਿੱਚ ਹੰਸ ਭਾਅ ਜੀ ਦਾ ਕੋਈ ਸਾਨੀ ਨਹੀਂ, ਔਰ ਕਿੰਗ ਆਫ ਪੋਪ ਤਾਂ ਦੱਸਿਆ ਹੀ ਨਾ, ਜਿੱਦਾਂ ਹੈ ਹੀ ਆ ਹਿੰਦੁਸਤਾਨ 'ਚ ਪੋਪ ਇੰਟਰੋਡਿਊਸ ਕਰਨ ਵਾਲੀ ਦਲੇਰ ਮਹਿੰਦੀ ਸਾਹਿਬ ਸੀ। ਕਦੇ ਕਦੇ ਪ੍ਰਾਊਡ ਜਿਹਾ ਨਹੀਂ ਫੀਲ ਹੁੰਦਾ ਕਿ ਦੋਵੇਂ ਹੱਥਾਂ 'ਚ ਲੱਡੂ ਨੇ? ਨਹੀਂ, ਰੱਬ ਨੇ ਦੋ ਪਾਪਾ ਦਿੱਤੇ, ਦੋਵੇਂ ਕਮਾਲ ਦੇ ਹੈ। ਸੱਚੀ ਭਾਅ ਜੀ, ਮੈਂ ਇੱਕ ਦਿਨ ਫੋਟੋ ਪਾਈ ਸੀ ਸੋਸ਼ਲ ਮੀਡੀਆ 'ਤੇ ਥੋੜ੍ਹੇ ਦਿਨ ਪਹਿਲਾਂ, ਮੈਂ ਲਿਖਿਆ ਸੀਗਾ ਚਿਲਿੰਗ ਵਿਦ ਅਨਡਿਸਪਿਊਟਿਡ ਕਿੰਗਸ ਆਫ ਦ ਇੰਡਸਟਰੀ, ਅਤੇ ਥੱਲੇ ਕਮੈਂਟਸ ਆਉਣ ਲੱਗ ਪਏ, ਯੂ ਆਰ ਸੋ ਲੱਕੀ, ਯੂ ਆਰ ਸੋ ਲੱਕੀ। ਫਿਰ ਮੈਂ ਇੱਕ ਕਮੈਂਟ ਕੀਤਾ ਸੀ, ਮੈਂ ਕਿਹਾ ਆਮ ਨੋਟ ਲੱਕੀ, ਆਈ ਐਮ ਦ ਲੱਕੀਐਸਟ। ਕਿਆ ਬਾਤ, ਤਾਂ ਮੇਰੇ ਸਟੂਡੈਂਟਸ ਨੇ ਵੀ ਕੋਈ ਆਈਟਮ ਤਿਆਰ ਕੀਤੀ ਹੈ, ਜੇ ਤੁਸੀਂ ਕਹੋ ਤਾਂ ਫਿਰ ਇੱਕ ਜ਼ਰੂਰ ਭਾਅ ਜੀ। ਅੱਛਾ, ਸੋਰੀ, ਮੈਨੂੰ ਲੱਗਾ ਕਿ ਭਾਅ ਜੀ ਕਹਿਣ ਲੱਗੇ ਕਿ ਮੈਂ ਚਾਹੁੰਦਾ ਵੀ ਤੁਸੀਂ ਵੀ ਉੱਥੇ ਦਾਖਲਾ ਲੈ ਲਓ ਸਕੂਲ ਸਾਨੂੰ। ਔਰ ਭਾਅ ਜੀ ਮਜ਼ਾ ਆਊਗਾ, ਅਸੀਂ ਕਦੀ ਪਰਫਾਰਮੈਂਸ ਅਸੀਂ ਕੀਤੀਆਂ, ਦੇਖੀਆਂ ਬਹੁਤ ਘੱਟ। ਤੁਹਾਡੇ ਵਾਸਤੇ ਸੋਫਾ ਲਾਇਆ ਜੀ, ਵਾਹ ਵਾਹ, ਇੰਨੇ ਪੈਸੇ ਭਾਅ ਜੀ, ਤਿੰਨ ਬਜਟ ਹੀ ਬਹੁਤ ਹੈ ਭਾਅ ਜੀ, ਸਾਨੂੰ ਦੇ ਦਿੰਦੇ ਭਾਵੇਂ ਥੱਲੇ ਬਿਠਾ ਦਿੰਦੇ। ਦੇਖੋ, ਆਹ 3 ਸੀਟਰ, 2 2 ਸੀਟਰ, ਵਾਹ, ਇਸ ਤੋਂ ਬਾਅਦ ਇੱਕ ਸਿੰਗਲ ਸੀਟਰ ਹੈ ਜਿਹੜਾ ਤੁਹਾਨੂੰ ਜਾਣ ਲੱਗਿਆ ਨਾਲ ਦੇਣਾ ਆਪਾਂ। ਹਾਂਜੀ ਹਾਂਜੀ ਹਾਂਜੀ, ਹਾਂ ਜੀ ਪੀ ਆਰ ਐਸ ਤੋਂ ਬੋਲ ਰਹੇ ਹਾਂ, ਘੁੱਗੀ ਪੀ ਆਰ ਸਰਵਿਸਿਸ ਤੋਂ। ਉਹ ਹਾਂ ਯਾਰ, ਨਕਲੀ ਵਿਆਹ ਹੀ ਕਰਾਈਦੇ ਆਪਾਂ ਇੱਥੇ, ਵਿਆਹ ਨਹੀਂ ਹਰ ਕੰਮ ਨਕਲੀ ਕਰਾਈਦਾ ਇੱਥੇ ਆਪਾਂ। ਆ ਜਿਹੜੇ ਫੋਨ 'ਤੇ ਗੱਲ ਕਰ ਰਹੇ ਹਾਂ, ਮੈਂ ਨਕਲੀ ਆਈ ਡੀ 'ਤੇ ਤਾਂ ਫੋਨ ਲਿਆ ਹੋਇਆ ਮੈਂ। ਹਾਂ, ਦਫ਼ਤਰ ਆ ਕੇ ਗੱਲ ਕਰੋ ਯਾਰ, ਇੱਥੇ ਆ ਕੇ ਤੁਸੀਂ। ਸਤਿ ਸ਼੍ਰੀ ਅਕਾਲ ਜੀ, ਹਾਏ, ਮੈਂ ਵਿਆਹ ਕਰਾਉਣਾ। ਫਿਰ ਅੱਧਾ ਪੌਣਾ ਘੰਟਾ ਠਹਿਰ ਜੀ, ਮੈਨੂੰ ਦੁਕਾਨ ਬੰਦ ਕਰ ਲੈਣ ਦਿਓ, ਦੁਕਾਨ ਖੁੱਲੀ ਛੱਡ ਕੇ ਨਹੀਂ ਨਾ ਜਾ ਸਕਦਾ। ਮੈਂ ਨਕਲੀ ਵਿਆਹ ਕਰਾਉਣਾ ਹੈ। ਨਕਲੀ ਕਰਾਉਣਾ ਜਾਂ ਅਸਲੀ ਕਰਾਉਣਾ, ਉਹਨੂੰ ਮੈਂ ਦੁਕਾਨ 'ਤੇ ਨਹੀਂ ਨਾ ਛੱਡ ਕੇ ਜਾ ਸਕਦਾ, ਬਾਅਦ 'ਚ ਕਰਾਉਂਦੇ ਹਾਂ, ਘੰਟਾ ਠਹਿਰ ਜਾਓ। ਤੁਹਾਡੇ ਕੋਲ ਪੀ ਆਰ ਹੈ? ਲੈ, ਹੋਰ ਬਿਨਾਂ ਪੀ ਆਰ ਤੋਂ ਤੁਰੇ ਫਿਰਦੇ ਹਾਂ? ਕਿੱਥੋਂ ਦੀ ਹੈਗੀ ਹੈ? ਮੇਰੇ ਕੋਲ ਪੰਜਾਬ ਦੀ ਪੀ ਆਰ, ਪੋਖਰ ਪਿੰਡ ਸਾਡਾ, ਮੇਰਾ ਰਾਸ਼ਨ ਕਾਰਡ ਬਣਿਆ, ਜਾ ਕੇ ਦੇਖ ਲਓ ਭਾਵੇਂ। ਮਿਸਟਰ ਪੰਜਾਬ ਦੀ ਨਾ ਪੀ ਆਰ ਨਹੀਂ ਹੁੰਦੀ, ਪੰਜਾਬ ਦਾ ਆਉਂਦਾ ਆਧਾਰ ਕਾਰਡ, ਉਹ ਵੀ ਭੈੜੀ ਜੀ ਫੋਟੋ ਵਾਲਾ, ਮੇਰੇ ਕੋਲ ਵੀ ਹੈਗਾ।
ਪਰ ਮੈਨੂੰ ਤਾਂ ਕੈਨੇਡਾ ਜਾਣਾ, ਕੈਨੇਡਾ ਦੀ ਪੀ ਆਰ ਚਾਹੀਦੀ ਹੈ। ਕਿਉਂ, ਕੈਨੇਡਾ ਨੂੰ ਕੋਈ ਵੱਖਰਾ ਗੋਟਾ ਲੱਗਾ? ਵੈਸੇ ਹੱਸੋ ਨਾ, ਦੰਦ ਨਾ ਕੱਢੋ, ਮੈਨੂੰ ਤੁਹਾਡਾ ਸਾਰਿਆਂ ਦਾ ਪਤਾ, ਜਦੋਂ ਡਾਲਰ ਕਨਵਰਟ ਹੁੰਦੇ ਨੇ ਇੰਡੀਅਨ ਕਰੰਸੀ 'ਚ, ਤੁਹਾਨੂੰ ਗੋਟੇ ਵਰਗੇ ਹੀ ਲੱਗਦੇ ਉਸ ਵੇਲੇ। ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਆਪਣੀ ਇਸ ਦੁਕਾਨ 'ਚ ਨਕਲੀ ਵਿਆਹ ਕਰਾ ਕੇ ਬਾਹਰ ਭੇਜ ਦਿਓ ਕਿ ਨਹੀਂ? ਅਤੇ ਹੋਰ, ਤੁਹਾਨੂੰ ਮੈਂ ਤਾਂ ਟੋਕਰੀਆਂ ਬਣਾਉਣ ਵਾਲਾ ਲੱਗਣਾ ਵਾ, ਸੱਪ ਫੜਨ ਵਾਲਾ ਲੱਗਣਾ, ਇੱਥੇ ਕੀ ਬਣਦਾ ਤੁਹਾਡੇ ਹਿਸਾਬ ਨਾਲ? ਤਾਂ ਫਿਰ ਮੈਨੂੰ ਬਾਹਰ ਭੇਜੋ ਨਾ। ਚੱਲ ਚੱਲ ਬਾਹਰ ਬਾਹਰ ਚੱਲ ਬਾਹਰ ਚੱਲ, ਮੈਨੂੰ ਇੱਥੇ ਇੱਦਾਂ ਦਾ ਕਸਟਮਰ ਚਾਹੀਦਾ ਨਹੀਂ ਜਿਹੜਾ ਮੇਰੇ 'ਤੇ ਸ਼ੱਕ ਕਰੇ ਕਿ ਮੈਂ ਨਕਲੀ ਵਿਆਹ ਕਰਾ ਲੈਣਾ ਕਿ ਨਹੀਂ ਕਰਾ ਲੈਂਦਾ। ਹੈਲੋ, ਮੈਂ ਦੁਕਾਨ ਤੋਂ ਬਾਹਰ ਨਹੀਂ ਜਾਣਾ, ਮੈਂ ਇੰਡੀਆ ਤੋਂ ਬਾਹਰ ਜਾਣਾ, ਨਕਲੀ ਵਿਆਹ ਕਰਾ ਕੇ। ਯਾਰ, ਇੰਡੀਆ ਤੋਂ ਬਾਹਰ ਤੈਨੂੰ ਮੈਂ ਗਲੇਲ 'ਚ ਪਾ ਕੇ ਭੇਜਦਾ, ਇਹਦਾ ਕੋਈ ਪ੍ਰੋਸੀਜਰ ਹੁੰਦਾ? ਉਹ ਪ੍ਰੋਸੀਜਰ ਤਾਂ ਫੋਲੋ ਕਰੋ ਨਾ ਯਾਰ। ਅੱਛਾ ਠੀਕ ਹੈ, ਦੱਸੋ ਦੱਸੋ ਕੀ ਪ੍ਰੋਸੀਜਰ ਹੈ? ਮੈਨੂੰ ਕੋਈ ਮੁੰਡਾ ਤਾਂ ਲੱਭ ਲੈਂਦਾ ਤੁਹਾਡੇ ਵਾਸਤੇ? ਉਹ ਮੁੰਡੇ ਦਾ ਮੈਨੂੰ ਕੋਈ ਫਰਕ ਨਹੀਂ ਪੈਂਦਾ, ਬਸ ਪੀ ਆਰ ਹੋਣੀ ਚਾਹੀਦੀ, ਥੋੜ੍ਹੇ ਬਹੁਤੇ ਸਾਹ ਚੱਲਦੇ ਹੋਣ, ਪੀ ਆਰ ਲੱਗਣ ਤੋਂ ਬਾਅਦ ਪਾਵੇ ਉਹ ਵੀ ਰੁਕ ਜਾਣ, ਮੈਨੂੰ ਫਰਕ। ਵਾਹ, ਕਿਆ ਡੈਡੀਕੇਸ਼ਨ ਹੈ ਪੀ ਆਰ ਵਾਸਤੇ, ਹੈ ਵਾਹ। ਇਹਨੂੰ ਕਹਿੰਦੇ ਇਨਸਾਨੀਅਤ ਮਰੀ ਗਈ ਤੁਹਾਡੇ ਅੰਦਰੋਂ। ਵੈਸੇ ਇਹਦੇ ਨਾਲ ਮੈਨੂੰ ਮੁੰਡੇ ਨਾਲ ਗੱਲ ਕਰ ਲੈਂਦੇ। ਹਾਂ ਗੋਲੀ, ਤੂੰ ਇੱਦਾਂ ਕਰ, ਜੀ ਪੀ ਐੱਸ ਲਾ ਅਤੇ ਜੀ ਪੀ ਆਰ ਐੱਸ ਔਫਿਸ ਫਟਾਫਟਾ, ਇੱਕ ਕੁੜੀ ਆਈ ਆ, ਉਹਨੂੰ ਪੀ ਆਰ ਦਵਾ ਕੇ ਕੈਨੇਡਾ ਭੇਜਣਾ ਤੇਰੇ ਨਾਲ, ਛੇਤੀ ਪਹੁੰਚ, ਟਾਈਮ ਲੱਗ ਜਾਏਗਾ। ਯਾਰ ਉਹ ਕੁੜੀ ਕਾਲੀ ਆ, ਤੂੰ ਐਂ ਕਰ, ਥੋੜ੍ਹਾ ਜਲਦੀ ਕੋਸ਼ਿਸ਼ ਕਰਨਾ, ਆਪਣੀ ਗੱਡੀ 'ਤੇ ਆ ਰਿਹਾ। ਸਲੋ ਚਲਾਉਂਦੇ ਆ? ਨਹੀਂ ਨਹੀਂ, ਉਹਦੀ ਗੱਡੀ ਸਲੋ, ਉਹਦੀ ਗੱਡੀ ਦੇ ਕੁੱਤੇ ਫੇਲ ਹੋ ਜਾਂਦੇ ਵਿੱਚੋਂ ਵਿੱਚੋਂ। ਚੱਲ ਆ ਜਾ ਯਾਰ, ਆ ਰਿਹਾ ਗੋਲੀ। ਅਤੇ ਇਹ ਕੀ ਨਾ ਹੋਇਆ ਗੋਲੀ, ਇਹ ਮੇਰੇ ਵਿਆਹ ਵਾਸਤੇ ਨਹੀਂ ਚੱਲਣਾ। ਲੈ, ਤੇਰੇ ਵਿਆਹ ਵਾਸਤੇ ਗੋਲੀ ਨਹੀਂ ਚੱਲਣਾ? ਇੱਥੇ ਪੰਜਾਬ 'ਚ ਕਿਹੜਾ ਵਿਆਹ ਜਿਹਦੇ 'ਚ ਗੋਲੀ ਨਹੀਂ ਚੱਲਦੀ? ਕਮਾਲ ਕਰਦੀ ਪਈ, ਇਹ ਤਾਂ ਗੋਲੀ ਅਸਲੇ ਵਰਗਾ ਨਾਮ ਹੈ। ਇਹ ਨਾਮ ਤਾਂ ਕਿਤੇ ਸਿੱਧੂ ਮੂਸੇਵਾਲੇ ਦੇ ਗਾਣੇ 'ਚ ਆ ਜਾਵੇ, ਉਹਦਾ ਗਾਣਾ ਚੱਲ ਜਾਂਦਾ, ਤੇਰੇ ਵਿਆਹ ਲਈ ਨਹੀਂ ਚੱਲਣਾ ਇਹਨੇ। ਚੱਲ ਤੂੰ ਇਹ ਛੱਡ ਸਾਰੀਆਂ ਗੱਲਾਂ, ਆਪਣੀ ਕੋਈ ਚੁਆਇਸ ਦੱਸ, ਮੁੰਡਾ ਤੈਨੂੰ ਚਾਹੀਦਾ ਕਿੱਦਾਂ ਦਾ? ਮੁੰਡਾ ਲੰਬਾ ਚੌੜਾ ਪੰਜਾਬੀ ਹੋਵੇ, ਵਧੀਆ ਗਾਣੇ ਗੁਣੇ ਗਾਉਂਦਾ ਹੋਵੇ, ਵੈਸੇ ਜਲੰਧਰ 'ਚ ਪ੍ਰੋਪਰਟੀ ਹੋਵੇ ਤਾਂ ਵਧੀਆ ਹੈ, ਅਤੇ ਜੇ ਫਾਦਰ ਸਾਹਿਬ ਨੂੰ ਪਦਮ ਸ਼੍ਰੀ ਮਿਲਿਆ ਹੋਵੇ ਤਾਂ ਈਵਨ ਬੈਟਰ। ਅੱਛਾ, ਅਤੇ ਉਹਦੇ ਫਾਦਰ ਮੈਂਬਰ ਪਾਰਲੀਮੈਂਟ ਵੀ ਹੋਣ, ਰਾਜ ਗਾਇਕ ਦਾ ਖਿਤਾਬ ਵੀ ਮਿਲਿਆ ਹੋਵੇ, ਹਾਊ ਡੂ ਯੂ ਨੋ, ਉਹਦੇ ਨਾਲ ਉਹਦਾ ਛੋਟਾ ਭਰਾ ਵੀ ਬੈਠਾ ਹੋਵੇ, ਤੁਸੀਂ ਤਾਂ ਮੇਰੇ ਦਿਲ ਦੀ ਗੱਲ ਪੜ ਲਈ। ਅਤੇ ਜਦੋਂ ਤੈਨੂੰ ਪਤਾ ਲੱਗੇ ਦੋਵੇਂ ਵਿਆਹ ਨੇ, ਤੈਨੂੰ ਗਸ਼ ਪੈ ਜੇ। ਕਿਆ ਨਕਲੀ ਵਿਆਹ ਦੇ ਵਿੱਚ ਅਸਲੀ ਡਿਮਾਂਡਾਂ ਰੱਖ ਰਹੀ ਹੈ ਯਾਰ, ਹੈਂ? ਤੇਰੇ ਵਾਸਤੇ ਮੁੰਡਾ ਜਿੱਦਾਂ ਦਾ ਤੈਨੂੰ ਚਾਹੀਦਾ ਆ ਰਿਹਾ, ਟੈਨਸ਼ਨ ਨਾ ਲੈ। ਛੇਤੀ ਬੁਲਾਓ। ਏ ਰਾਰੀ ਖਿਸਾ ਪੈਂਚਰ ਹੋ ਗਿਆ ਮੋੜ ਪਰ, ਕਿਲਾ ਕਿਸ ਨੇ ਚੁਭਾਈ ਮੈਂ ਚਕਰਾ ਗਿਆ, ਅੱਜ ਸੁਬਹ ਸੇ ਨਾ ਕੋਈ ਸਵਾਰੀ ਮਿਲੀ, ਢਾਈ ਵਜਨੇ ਕੇ ਬਾਅਦ ਇੱਕ ਕਵਾਰੀ ਮਿਲੀ, ਮਨ ਆਵਾਜ਼ ਦੀ ਬੋ ਕਰੀਬ ਆ ਗਈ, ਮਨ ਪੱਚੀਸ ਬੋਲੇ ਦਸ ਪੇ ਵੋ ਆ ਗਈ, ਮੇਰਾ ਰਿਕਸ਼ਾ ਪੈਂਚਰ ਹੋ ਗਿਆ ਮੋੜ ਪਰ, ਕਿਲ ਕਿਸ ਨੇ ਚੁਭਾਈ ਮੈਂ ਚਕਰਾ ਗਿਆ। ਆਏ ਹਾਏ ਜੀਓ ਜੀਓ, ਨਮਸਤੇ ਸਰਦਾਰ ਜੀ, ਨਮਸਤੇ ਮੈਡਮ, ਗੋਲੀ ਮੇਰਾ ਨਾਮ ਹੈ, ਗੋਲੀ ਗੋਲੀ। ਇਹ ਮੁੰਡਾ ਜਿਹਨੇ ਇਹਨੇ ਕੈਨੇਡਾ ਲੈ ਕੇ ਜਾਣਾ? ਦੇਖੋ, ਮੈਂ ਨਕਲੀ ਵਿਆਹ ਕਰਾਉਣਾ, ਅਸਲੀ ਉਲਟੀਆਂ ਨਹੀਂ ਕਰਨੀਆਂ, ਮੈਨੂੰ ਪੰਜਾਬ ਦਾ ਮੁੰਡਾ ਚਾਹੀਦਾ ਹੈ। ਵਾਹ ਨਵਰਾਜ, ਯੁਵਰਾਜ ਪਾਜੀ ਕੀ ਗੱਲ ਕਰਦੀ, ਪੰਜਾਬ ਕਾ ਮੁੰਡਾ, ਪੰਜਾਬੀ ਹੈ, 15 ਸਾਲ ਹੋ ਗਿਆ ਪੰਜਾਬ ਮੇ ਰਹਿਤੇ ਹੋਏ, ਲਾਭ ਹੀਰਾ ਸੇ ਲੈ ਕੇ ਹੰਸ ਰਾਜ ਹੰਸ ਤੱਕ ਸਭ ਗਾਣਾ ਆਤਾ ਹੈ ਹਮਕੋ। ਇਹ ਜੋ ਗੀਲੀ ਗੀਲੀ ਆਉਂਦੀ ਹੈ ਹਵਾ, ਓ ਗਿੱਲੀ ਗਿੱਲੀ ਹਵਾ ਨਹੀਂ, ਸਿੱਲੀ ਸਿੱਲੀ ਹਵਾ ਬਾਜੀ, ਉਹ ਜਲੰਧਰ ਮੇ ਹੋਤੀ ਹੈ, ਬਿਹਾਰ ਮੇ ਬਾੜ ਆਇਆ ਹੁਆ, ਵਹਾਂ ਪਹੁੰਚਦੇ ਗਿੱਲੀ ਹੋ ਜਾਤਾ ਹੈ। ਨਾ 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 ਨਾ, ਉਹ ਭਰਾਵਾ ਤੂੰ ਐਡਾ ਵੈਟ ਗਾਣਾ ਨਾ ਗਾ, ਪਲੀਜ਼ ਅੱਗੇ ਆ ਇੱਧਰ। ਇਹ ਮੈਨੂੰ ਨਹੀਂ ਚੱਲਣਾ, ਮੈਨੂੰ ਤਾਂ ਪੰਜਾਬੀ ਬੰਦਾ ਹੀ ਚਾਹੀਦਾ, ਸਿੰਪਲ। ਕਾ ਪੰਜਾਬੀ ਪੰਜਾਬੀ ਜਾ ਰੱਖਾ, ਪੰਜਾਬੀ ਪੰਜਾਬੀ, ਅਰੇ ਪੰਜਾਬੀ ਆਮ, ਅਰੇ ਹਮਾਰਾ ਪਹਿਲੀ ਹੈਗਾ ਜਲੰਧਰ ਬੂਟਾ ਮੰਡੀ। ਵਾਹ, ਹਾਂ ਔਰ ਬਹੁ ਜੀ ਔਰ ਬਤਾਏ, ਹਮਕੋ ਸਭ ਭੰਗੜਾ ਆਤਾ ਹੈ, ਵਿਆਹ ਸ਼ਾਦੀ ਮੇ ਗੰਧ ਪਾ ਦੇਤਾ ਹੈ ਦਾਰੂ ਪੀ ਕੇ, ਔਰ ਤੋ ਬਹੁ ਜੀ ਗੱਡੀ ਮੇ ਸਭ ਅਸਲਾ ਬਾਰੂਦ ਵੀ ਰੱਖਾ ਹੁਆ ਹੈ, ਦੇਖ ਲੋ ਦੇਖੋ ਬਹੁ ਜੀ, ਮੁੰਡਾ ਫੁੱਲ ਤਿਆਰੀ 'ਚ, ਅਸਲਾ ਬਰੂਦ ਆਪਣੇ ਰਕਸ਼ੇ 'ਚ ਰੱਖਦਾ, ਹੋਰ ਕੀ ਲੱਭਦੀ ਹੈ ਮੁੰਡੇ, ਹਮ ਇਸਕਾ ਸਾਰਾ ਗਰੀਬੀ ਚੁੱਕ ਦੇਂਗੇ, ਸਾੜੀ ਦੇਂਗੇ ਹਮ ਲੈ ਕੇ ਇਸਕੋ। ਹਾਂ ਆ ਦੇ, ਮੁੰਡਾ ਕਹਿੰਦਾ ਮੈਂ ਤੇਰੀ ਗਰੀਬੀ ਚੱਕ ਦਿਆਂਗਾ, ਸਾੜੀ ਲੈ ਕੇ ਦਿਆਂਗਾ ਤੈਨੂੰ। ਹਾਂਜੀ ਆ ਦੇ ਆ ਦੇ, ਆ ਦੇ ਇੱਧਰ ਆ ਓਏ, ਆ ਦੇ, ਹੈ ਕਿ ਨਹੀਂ ਹੀਰੇ ਵਰਗਾ ਮੁੰਡਾ? ਹੀਰਾ ਮੈਨੂੰ ਪਤਾ ਥੋੜ੍ਹਾ ਜ਼ਿਆਦਾ ਕਹਿ ਗਿਆ ਮੈਂ, ਬਟ ਹੀਰਾ ਵੀ ਤਾਂ ਕੋਲੇ ਦੀ ਖਾਨ 'ਚ ਹੀ ਹੁੰਦਾ ਨਾ, ਇਹਦੇ ਅੰਦਰ ਕਿਤੇ ਨਾ ਕਿਤੇ ਤਾਂ ਹੀਰਾ ਹੋਣਾ ਨਾ।
ਟਰਾਈ ਟੂ ਅੰਡਰਸਟੈਂਡ। ਵੈਸੇ ਵੀ ਤੂੰ ਕਿਹੜਾ ਅਸਲੀ ਵਿਆਹ ਕਰਾਉਣਾ, ਨਕਲੀ ਵਿਆਹ ਕਰਾ ਕੇ ਕੈਨੇਡਾ ਹੀ ਜਾਣਾ ਬਸ। ਠੀਕ ਹੈ, ਪਰ ਮੇਰੀ ਇੱਕ ਸ਼ਰਤ ਹੈ, ਕੈਨੇਡਾ ਜਾਂਦੇ ਹੋਏ ਇੱਕ ਸੀਟ ਛੱਡ ਕੇ ਬਿਠਾਇਓ। ਵਾਹ, ਪਿੰਡ ਵਸਿਆ ਨਹੀਂ, ਚੱਕੇ ਪਹਿਲਾਂ ਪੈ ਗਏ ਨੇ। ਸਰਦਾਰ ਜੀ ਕਿਆ ਖੁਸਰ ਫੁਸਰ ਲਗਾ ਰੱਖਾ ਬਾਊ ਜੀ, ਅਰੇ ਇਤਨੀ ਦੇਰ ਮੈਂ ਸਟੇਸ਼ਨ ਸੇ ਦੋ ਸਵਾਰੀ ਉਠਾ ਲਾਤੇ ਬਾਊ ਜੀ। ਬਾਊ ਜੀ ਜ਼ਿਆਦਾ ਟਾਈਮ ਨਹੀਂ ਲੱਗ ਰਿਹਾ ਹੈ। ਉਹ ਗੱਲ ਸੁਣ, ਗੱਲ ਸੁਣ, ਜਦੋਂ ਕਿਸੇ ਨੂੰ ਜ਼ਹਿਰ ਖਾਣ ਵਾਸਤੇ ਮਨਾਉਣਾ ਹੋਵੇ ਤੈਨੂੰ ਟਾਈਮ ਲਾਉਣਾ ਪੈਂਦਾ ਥੋੜ੍ਹਾ ਜਿਹਾ ਉਹਦੇ ਉੱਤੇ। ਠੀਕ ਹੈ ਜੀ। ਚਲੋ ਵੇਖੋ ਜਾਣਾ ਨਾ ਬਾਹਰ, ਅਤੇ ਹੁਣ ਤੁਹਾਡੀ ਬਿਲਕੁਲ ਗੱਲ ਬਣ ਗਈ, ਅਤੇ ਮੁੰਡੇ ਨੂੰ ਕਹਾਂ ਤਿਆਰੀ ਕਰੇ, ਚੱਲ ਕਰ ਬਈ ਤਿਆਰੀ। ਅਰੇ ਮੀਆਂ ਬੀਬੀ ਰਾਜੀ ਤਾਂ ਕਿਉਂ ਦੇਰ ਲਾਣੀ ਪਾਜੀ, ਚੱਲ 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 ਕਰ ਤਿਆਰੀ, ਕਰ ਤਿਆਰੀ, ਕਰ ਮਾਮਾ ਕੋ ਫੋਨ ਕਰ ਦੇ ਨਵਰਾਜ ਪਾਜੀ, ਉੱਪਰ ਨੈਟਵਰਕ ਨਹੀਂ ਆ ਰਿਹਾ। ਹੈਲੋ ਅਮਾ, ਪਾਈ ਲਾਗੂ ਮਹਿਰਾਰੂ ਦੇਖ ਰਿਹਾ ਗਰੀਬ ਰਥ ਮੈਂ ਜਨਰਲ ਟਿਕਟ ਕਰਵਾ ਕੇ ਆ ਰਿਹਾ ਵਿੰਡੋ ਸੀਟ ਮੈਂ। ਹਾਂ ਆ ਚਾਚਾ ਕੇ ਲੜਕਾ ਸੇ ਬਾਤ ਕਰੋ, ਚਾਚਾ ਕੇ ਲੜਕਾ ਜਲਾ ਦੇਂਗੇ ਮੁਹੱਲਾ ਵਾਲੇ। ਹਾਂ ਚੰਗਠਾ ਬਰਦੇ ਕੋ ਗੁਨੀਆ ਦਾ ਬਦਲਾ ਗੁਗਿਆ ਲਾ ਨਵਰਾਜ ਤਾ ਤੁਰ ਜਲਾ ਤਰਾ ਬਰਦੇ ਬੋ ਬੁਰਦੇ ਨਾ ਕਰ ਦਿਓ ਮਾ ਕੇ ਲਬਾ ਮੁਥਰੇ ਦਾ ਕਾ ਪੁਰਤਰੀ ਲਾ ਬਰਾ ਪਰ ਪੁਰਤਰੀ ਤਰਾ ਦਾ ਤਿਆਰੀ ਕਰ ਫਟਾਫਟ, ਕੁੜੀ ਨੇ ਮੁੱਕਰ ਜਾਣਾ। ਅਰੇ ਬਾਊ ਜੀ ਆਇਆ ਲਾਰੀਏ, ਚਲੋ ਜੀ ਆ ਜਾਓ। ਇੱਕ ਮਿੰਟ, ਦੋ ਮਿੰਟ, ਤਿੰਨ ਮਿੰਟ, ਇਹ ਵਿਆਹ ਨਹੀਂ ਹੋ ਸਕਦਾ। ਤੇਰਾ ਚੌਥਾ ਕੇ ਬਾਅਦ ਹੋਗਾ ਬੇ ਭੱਕ, ਮੈਂ ਬਕਵਾਸ ਕਰਾਂ। ਮੈਂ ਤੈਨੂੰ ਕਿਹਾ ਨਾ ਵਿਆਹ ਨਹੀਂ ਹੋ ਸਕਦਾ। ਉਹ ਕਿਉਂ ਨਹੀਂ ਹੋ ਸਕਦਾ ਵਿਆਹ? ਪੰਡਿਤ ਬੁਲਾਇਆ ਨਹੀਂ, ਵਿਆਹ ਕਿੱਦਾਂ ਕਰਨਾ? ਇਧਰ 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 ਲੱਕੜਾਂ ਚ ਨੂੰ ਪਹਿਲਾਂ ਆ ਕੇ ਲੱਕੜਾਂ ਚ ਨੂੰ। ਹਾਂ ਹੈਲੋ ਹੈਲੋ, ਪਿਕਨਿਕ ਚੱਲਦੀ ਵੀ ਬੋਨ ਫਾਇਰ ਕਰਨ ਲੱਗਾ, ਛੱਲੀਆਂ ਭੁੰਨਣੀਆਂ ਆਪਣੀ ਮਾਂ ਵਾਲੀਆਂ ਤੂੰ ਇੱਥੇ? ਨਹੀਂ ਸਰਦਾਰ ਜੀ, ਨਹੀਂ ਨਹੀਂ ਨਹੀਂ, ਅੱਗ ਲੱਗੇਗੀ, ਚਾਹ ਬਣੇਗੀ, ਫਿਰ ਵਿਆਹ ਹੋਏਗਾ। ਜੇ ਚਾਹ ਹੀ ਨਾ ਬਣੀ ਤਾਂ ਲੋਕਾਂ ਨੇ ਕਹਿਣਾ ਇਹਨਾਂ ਨੂੰ ਵਿਆਹ ਦਾ ਚਾਹ ਹੀ ਨਹੀਂ ਹੈਗਾ। ਇੱਕ ਸੈਕਿੰਡ, ਇਹ ਕਰਾਏਗਾ ਸਾਡਾ ਪੂਰਾ ਵਿਆਹ? ਉਹ ਹੈਲੋ ਮੈਡਮ ਜੀ, ਮੈਨੂੰ ਈਜ਼ੀ ਨਹੀਂ ਲੈਣਾ, ਉਹ ਨਵਰਾਜ ਅਤੇ ਯੁਵਰਾਜ ਨਾ ਇਹਨਾਂ ਦਾ ਰਿਸ਼ਤਾ ਮੈਂ ਪੱਕਾ ਕਰਾਇਆ। ਇਹਨਾਂ ਨੇ ਆਪ ਕਰਾਇਆ ਸੀ? ਸਮਝੇ ਨਹੀਂ, ਛੋਟੇ ਹੁੰਦੇ ਨਾ ਦੋਨੋਂ ਭਰਾ ਲੜ ਪਏ ਸੀ ਮਰੂੰਡੇ ਪਿੱਛੇ, ਇਹ ਕਹਿੰਦਾ ਮੈਂ ਤੇਰਾ ਭਰਾ ਹੀ ਨਹੀਂ ਅੱਜ ਤੋਂ ਬਾਅਦ, ਮੈਂ ਇਹਨਾਂ ਨੂੰ ਕਿਹਾ ਅੱਧਾ ਅੱਧਾ ਮਰੂੰਡਾ ਵੱਢ ਲਓ, ਰਿਸ਼ਤਾ ਪੱਕਾ ਕਰਾਤਾ। ਲੈ ਕਿਆ ਬਾਤ ਹੈ, ਮੈਂ ਕੋਈ ਆਮ ਪੰਡਿਤ ਨਹੀਂ ਹੈਗਾ, ਦੇਖੋ ਮੇਰੇ ਕਾਰਡ ਛਪੇ ਹੋਏ ਹੈ। ਇਹ ਬੜਾ ਫੋਲਡ ਕੀਤਾ ਪੰਡਿਤ, ਇਹਨੂੰ ਪੂਰਾ ਖੋਲੋ ਤੇ ਸਹੀ ਯਾਰ, ਇਹ ਤਾਂ ਦੋਵੇਂ ਪਾਸੇ ਖਾਲੀ ਹੈ। ਹਾਂਜੀ ਹਾਂਜੀ, ਮੈਂ ਐਕਚੁਲੀ ਦੁਕਾਨ ਤੇ ਗਿਆ ਸੀ, ਉਹ ਕਹਿੰਦੇ ਸੀ 100 ਰੁਪਏ ਲੱਗਣੇ ਕਾਰਡ ਦੇ, 100 ਰੁਪਏ ਲੱਗਣੇ ਛਪਾਈ ਦੇ, ਮੈਂ ਕਿਹਾ ਤੂੰ 100 ਲੈ ਕੇ ਕਾਰਡ ਦੇ ਦੇ, ਮੈਂ ਅੰਗੂਠਾ ਲਾ ਕੇ ਕੰਮ ਚਲਾ ਲੈਣਾ। ਅਰੇ ਟੁੱਲੂ ਪੰਭਤ, ਮਿਸ ਕਾਲ ਕਿਆ ਇਸ ਪੇ ਅੰਗੂਠੇ ਪੇ ਮਾਰਾਂਗੇ ਬੈ। ਓਏ ਹੈਲੋ, ਮੈਨਾਂ ਬਕਵਾਸ ਨਹੀਂ ਕਰਨੀ, ਮੈਂ ਹਾਈ ਜੰਪ ਮਾਰ ਕੇ ਚਪੇੜ ਮਾਰਨੀ ਤੇਰੇ ਮੂੰਹ ਤੇ। ਅੱਛਾ ਮਾਰ ਕੇ ਆਖ ਲਪੜਾ ਦੇਂਗਾ ਬੜਾ ਬਸ ਫਟ। ਹਮ ਸਰਦਾਰ ਜੀ ਐਸਾ ਬੰਦਾ ਸੇ ਮੂੰਹ ਨਹੀਂ ਲਗਾਤਾ। ਇਧਰ ਆ, ਇਧਰ ਆ, ਗੱਲ ਸੁਣ ਪੰਡਤਾ, ਇਧਰ। ਹਾਂ ਤੈਨੂੰ ਬਿਮਾਰੀ ਕੀ, ਮੈਨੂੰ ਦੱਸ ਚਾਹਨਾ ਕੀ ਹੈ ਤੂੰ? ਨਹੀਂ ਕੁਛ ਨਹੀਂ, ਮੈਂ ਤਾਂ ਵਿਆਹ ਕਰਾਉਣਾ ਹੈ, ਬੋਲਦਾ ਹੀ ਬੜਾ ਫਾਲਤੂ ਹੈ ਮੈਨੂੰ। ਅਰੇ ਬਾਊ ਜੀ, ਹਮ ਐਸਾ ਬੰਦਾ ਸੇ ਮੂੰਹ ਨਹੀਂ ਲਗਾਤਾ, ਡਰਤਾ ਨਹੀਂ, ਦਰਅਸਲ ਬਾਤ ਐਸਾ ਹੈ ਪਾਜੀ, ਜਬ ਝਗੜਾ ਹੋਤਾ ਪੱਥਰ ਸਾਲਾ ਜਲਦੀ ਉਠਾ ਲੈਤਾ ਐਸਾ ਲੋਕ। ਬਿਲਕੁਲ ਇਹੋ ਜਿਹੇ ਬੰਦੇ ਤੋਂ ਬਚਣਾ ਚਾਹੀਦਾ, ਸਾਹਮਣੇ ਖਲੋ ਕੇ ਲੜਾਈ ਹੋਵੇ ਤਾਂ ਵੀ ਗੋਡੇ ਤੇ ਦੰਦੀ ਵੱਢ ਕੇ ਦੌੜ ਜਾਂਦਾ। ਯਾਰ ਕੀ ਗੱਲ ਕੀ ਹੈ, ਤੁਹਾਨੂੰ ਚਾਹੀਦਾ ਕੀ ਹੈ? ਮੈਂ ਇੱਥੇ ਵਿਆਹ ਕਰਾਉਣਾ ਹੈ, ਤੁਸੀਂ ਮੈਨੂੰ ਫੜ ਕੇ ਬੈਠੇ, ਚਲੋ ਵਿਆਹ ਕਰਾਉਣਾ ਹੈ, ਇੱਕ ਦੂਜੇ ਦਾ ਹੱਥ ਫੜੋ। ਚਲੋ ਸੌਰੀ, ਮੈਂ ਨਹੀਂ ਤਾਂ ਹੱਥ ਫੜਨਾ, ਪਹਿਲਾਂ ਇਹਨੂੰ ਕਹੋ ਹੱਥ ਧੋ ਕੇ ਆਏ। ਅਰੇ ਰੀਠਾ ਸ਼ੈਂਪੂ ਸੇ ਸੁਬਾਹ ਧੋਇਆ, ਦੇਖੋ ਦੇਖੋ ਸੁਣ ਕੇ ਦੇਖੋ। ਉਹ ਠਹਿਰ ਜਾ, ਕਿਉਂ ਨਾਸਾਂ ਸਾੜੀ ਜਾਣਾ ਮੇਰੀਆਂ। ਗੱਲ ਸੁਣ, ਇੰਨਾ ਨਖਰਾ ਨਾ ਕਰਕੇ ਹੱਥ ਧੋ ਕੇ ਆਏ, ਹੱਥ ਧੋ ਕੇ ਆਏ, ਜੇ ਉਹਨੇ ਤੇਰਾ ਮੂੰਹ ਧਵਾਉਣ ਨੂੰ ਕਹਿਤਾ ਤਾਂ ਉਹਨੇ ਆਪ ਮੁੱਕਰ ਜਾਣਾ ਹੀ। ਚਲੋ ਫੜੋ ਫੜੋ ਹੱਥ ਫੜੋ, ਹੱਥ ਫੜੋ, ਚਲੋ ਪਕੜ ਲਓ ਪਕੜ ਲਓ, ਮੌਕਾ ਹੈ। ਅਰੇ ਵਾਹ, ਇੱਕ ਮਿੰਟ ਇੱਕ ਮਿੰਟ, ਇਹ ਕਿਆ ਹੈ? ਯੇ ਭਈਆ ਪਕੜ ਕੇ ਰੱਖੋ, ਲੱਖੋਂ ਕਾ ਸਮਾਨ ਹੈ ਇਸਮੇ, ਲੱਖੋਂ ਕਾ ਸਮਾਨ। ਆ ਜਾ ਆ ਜਾ, ਤੁਸੀਂ ਇਹਨੂੰ ਦਫਾ ਕਰੋ, ਫੇਰ ਇਹ ਲੋ ਫੇਰ ਇਹ ਲੋ ਫੇਰ ਇਹ ਸ਼ਾਬਾ ਬੱਲੇ ਬੱਲੇ ਪੰਜਾਬੀ ਬੁਰਲਾ ਬੱਲੇ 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 ਪੰਜਾਬੀ ਬੱਲੇ ਬੱਲੇ। ਚਲੋ ਸ਼ਾਬਾ ਸ਼ਾਬਾ ਬੁਰਲਾ ਸ਼ਾਬਾ ਸ਼ਾਬਾ ਬੱਲੇ ਬੱਲੇ। ਹਾਂ ਹਾਂ ਹਾਂ, ਇਧਰ ਕਾ ਹੋਆ ਭਾਈ, ਕਾ ਹੋਆ ਇਧਰ ਹਮਾਰੇ ਚਾਚਾ ਕਾ ਲੜਕਾ ਕਾ ਨਾਮ ਹੈ ਲੱਖੋ, ਉਸਕਾ ਸਮਾਨ ਹੈ ਲੱਖੋ ਕਾ ਸਮਾਨ। ਤੁਮ ਨਾ ਠੀਕ ਢੰਗ ਸੇ ਫੇਰੇ ਲੈ ਨਹੀਂ ਰਹੇ, ਇੱਕ ਮਿੰਟ ਧਿਆਨ ਸੇ ਦੇਖੋ ਕੈਸੇ ਫੇਰੇ ਲੈਣੇ। ਕਾ ਬੋਲ ਰਹੇ ਸਰਦਾਰ ਜੀ? ਓ ਯਾਰ ਸਿੱਖ ਲੋ, ਜੇ ਨਹੀਂ ਆਂਦਾ ਤਾਂ ਅਗਲਾ ਬੰਦਾ ਤੈਨੂੰ ਟ੍ਰੇਨਿੰਗ ਦੇ ਰਿਹਾ ਨਾ। ਇਹ ਪਕੜੋ ਇਸਕੋ। ਹਾਂ ਚੱਲ ਫੜ ਲੈ। ਠੀਕ ਆ ਬਾਊ ਜੀ, ਆਜ ਪਕੜੋ ਮੈਡਮ। ਤੁਸੀਂ ਫਿਕਰ ਨਾ ਕਰੋ, ਸੀਸੀਟੀਵੀ ਕੈਮਰੇ ਲੱਗੇ ਆ, ਵਿਆਹ ਰਿਕਾਰਡ ਹੋ ਰਿਹਾ ਤੁਹਾਡਾ। ਚਲੋ ਆ ਜਾਓ ਆ ਜਾਓ, ਪਹਿਲਾ ਫੇਰਾ ਹੋ ਗਿਆ, ਪਹਿਲਾ ਹੋ ਗਿਆ ਮੇਰਾ, ਦੂਜਾ ਫੇਰਾ ਹੋ ਗਿਆ, ਦੂਜਾ ਫੇਰਾ ਹੋ ਗਿਆ, ਤੀਜਾ ਫੇਰਾ ਹੋ ਗਿਆ। ਜੋ
कैसा पंडा था भाई, हमको धोखा देकर महरारू से खुद फेरा ले रहा है। एक मिनट भी, एक मिनट, मैं पंडित हूँ ही नहीं। मैं हूँ बेटा CID से। हाँ जी, असली वाले। मैं तो कब से ढूंढ रहा था ऐसे लड़के को जो PR के चक्कर में लड़कियों को शादी का झांसा देता है। ये मैं तो जनरल वैसे काम करता। सरदार जी मौका देकर निकल लिया भाई। नहीं नहीं, इसे तो वैसे ऑफिस खोल लिया ना, करांदा तो है, मैं तो नहीं। बाबूजी अब तो तुम जाओगे 7 साल के लिए अंदर। बाबूजी बात है, ऐसे हम भी गरीब बंदा है बाबूजी, ऐसा है देखो, पता है सरदार जी को मालूम है बाबूजी, हमारा PR भी नकली है बाबूजी। ये देखो करनाल सिंह टीलों के नाम का है। अच्छा, एक तो झांसा देता है, ऊपर से PR चोरी की हुई है। नहीं चोरी नहीं किया है, वो हम स्टेशन से ला रहे थे, उनका पिया हुआ था, गिर गए, लुढ़क गए उनका मोबाइल और वो हमने रख लिया बाबूजी। कोई बात नहीं बेटा, कोई बात नहीं, पहले तो 7 साल का बनता था, अब 7 और 7 14 साल की कैद। हाँ? ले जाओ सरदार जी। हाँ? ए तो इनू 14 साल की कैद है, ताडे 15 15 पैनी है। मैं एडे सोहने मुंडे सामने बिठाए, केहो जी एक्टिंग की? वाह यार, स्केट की थी तुसी। मैं तो की थी नहीं। मैं तेरे मार मार चपेड़ा सब तो पहला तो मैं तुहाडे दोवां भरावां कोलों माफ़ी चाहना भरावा, मेरे बड़े बोंगे स्टूडेंट उन्हां दी बोंगी दी स्किट तुहानूं वेखणी पई है। कोई नहीं, बच्चे पक जाणगे। नहीं नहीं भाई, 25-25 30-30 साल होए इन्हां नूं सिखदिआं नूं, थोड़ा टाइम लगेगा तो वधिया आर्टिस्ट बन के सामने आने। नहीं नहीं, असीं बहुत बहुत इंजॉय कीता इदा दी, बहुत बहुत मजा आया। ओ तुसीं आपस इंजॉय कर रहे सी कोई गल्लां कर करके? मैं स्पेशली ओ जिहड़ा भैया सी ओ वधिया दिखिया, बहुत कमाल दा। थैंक यू सो मच, थैंक्स अ लॉट, थैंक यू। मैनूं तुसीं इह दसणा कि तुहाडी तिन्नां दी प्यो पुत्रां दी इक बड़ी कमाल दी इक प्रेजेंटेशन है जिहड़ी लोकां दे विच आई है हुणे। ओ खूबसूरत गीत मैं चाहांगा हंस भाजी दी गैर हाजिरी तुहाडे दोवां कोलों सुणिया जाए। जी मेरे नैना बिच देखते तू गल बुझ लै, सारे उलझे सवाला देवी हल बुझ लै, तू यूं सोच जरा सोच के मैं क्यों नहीं हसया, तू यूं सोच जरा सोच के मैं क्यों नहीं हसया, दुख बोल के जे दसया ते की दसया। क्या बात है, दुख बोल के जे दसया ते की दसया, रहन दे जिस हाल च असियां सानू रहन दे, रहन दे नी रहन दे नी रहन दे जिस हाल च असियां सानू रहन दे, झूठियां तसल्लियां ना दे, झूठियां तसल्लियां ना दे, सानू रोंदियां जवानी कट लैन दे, झूठियां तसल्लियां ना दे, ओ सानू रोंदियां जवानी कट लैन दे, झूठियां तसल्लियां ना दे, रहन दे नी रहन दे नी रहन दे इस हाल च असियां सानू रहन दे, रहन दे नी रहन दे नी रहन दे इस हाल च असियां सानू रहन दे। एक्सीलेंट एक्सीलेंट सुपर एक्सीलेंट, वाह। आप सारे हाँ पंजाबी जबान दे आशक हाँ सारे, पर कितना कितने नवराज युवराज साड़ी सारे की एक ट्रैजडी कि पंजाबी मुकती मरती भी जा रही लोगों के, कई चीज़ा खत्म होंगे जा रही हैं। इस शो के ना मैं एक वक्रा जहा सैगमेंट रखे जिसे असी वो मुकते जाते मुहावरे अखौत कहावत वो शेयर करते हैं अपनी ऑडियंस के नाल और देखते हैं कि वो अजकल किन्ने लोगों आदि हैं। हूँ मैं कुछ कहावत थोड़े नाल शेयर करनी है, तुम मैं मतलब दसना जी। चंद्रा गवांढ ना हो वे ते लाई लग ना हो वे घर वाला, इहदा मतलब है कि जिहड़ा अपना गवांढी है वह बड़ा मतलब इदा किंतु परंतु वाला ना हो वे, ओ किसी का दूसरा ते लाई लग ना हो वे घर वाला। हाँ भी घर वाला जिहड़ा वह छेती किसी दीआं गल्लां च आके बड़ा पवाड़े करन वाला। क्या बात है जी, दोवें चीज़ां जीना हराम कर दिंदियां, माड़ा गवांढी हो वे ते जां फिर किसी दीआं गल्लां च आउण वाला घर वाला खसम हो वे, ओ दोवें चीज़ां तुहाडी जिंदगी बर्बाद कर देंदियां। वेरी राइटली सैड भाजी। वारी यूवी दी है हुण, हां जी लो जी, कुक्कड़ खे उड़ावे ते अपने सिर पावे। नहीं, इहदा मीनिंग इह आ कि जे ज़्यादा लालच करो
ਤੇ ਆਪਣਾ ਪੁਆੜਾ ਹੀ ਹੁੰਦਾ, ਆਪਣਾ ਨੁਕਸਾਨ ਹੀ ਕਰਦੇ ਹਾਂ। ਮਤਲਬ ਮੈਨੂੰ ਜਿੱਥੋਂ ਤੱਕ ਇਹ ਲੱਗਦਾ, ਕਿੱਥੇ ਲਾਲਚ ਕਰਦਾ ਮਤਲਬ ਕੁੱਕੜ ਖੇਡ ਆਵੇ ਆਪਣੇ ਸਿਰ ਪਾਵੇ, ਉਹ ਆਪਣੇ ਵੱਲੋਂ ਤਾਂ ਪਤਾ ਨਹੀਂ ਕੀ ਚੰਗਾ ਕੰਮ ਕਰ ਰਿਹਾ ਹੁੰਦਾ ਕੁੱਕੜ ਤੇ ਪੈ ਰਹੀ, ਜਦੋਂ ਮਿੱਟੀ ਉਡਾਉਂਦਾ ਨਾ ਆਪਣੇ ਵੱਲੋਂ, ਉਹਨੂੰ ਇਹ ਨਹੀਂ ਪਤਾ ਹੁੰਦਾ ਜਦੋਂ ਮੈਂ ਕਰ ਰਿਹਾ ਉੱਡ ਕੇ ਵਾਪਸ ਰਿਵਰਸ ਉਹਦੇ ਸਿਰ 'ਚ ਪੈ ਰਹੀ ਹੈ। ਮਤਲਬ ਅਸੀਂ ਕੋਈ ਕੰਮ ਐਸਾ ਕਰਦੇ ਹਾਂ ਜਿਹਦਾ ਨੁਕਸਾਨ ਕੱਲ੍ਹ ਨੂੰ ਆਪਣੇ ਆਪ ਨੂੰ ਹੀ ਹੋ ਰਿਹਾ ਹੁੰਦਾ, ਪਰ ਅਸੀਂ ਫਿਰ ਵੀ ਕੰਟੀਨਿਊਸਲੀ ਉਹ ਕੰਮ ਕਰਦੇ ਜਾਂਦੇ ਹਾਂ। ਉੱਥੇ ਕਹਿੰਦੇ ਕੁੱਕੜ ਖੇ ਉਡਾਵੇ ਤੇ ਆਪਣੇ ਸਿਰ ਪਾਵੇ, ਸੌਣ ਦੇ ਆਉਂਦੇ ਨੂੰ ਸਾਰੇ ਪਾਸੇ ਹਰਿਆਵਲ ਦਿਸਦੀ ਹੈ। ਇਹ ਬਹੁਤ ਪੋਜ਼ਿਟਿਵ ਮੁਹਾਵਰਾ ਹੈ ਮੈਨੂੰ ਲੱਗਦਾ ਕਿ ਜਿਹੜਾ ਅੰਦਰੋਂ ਖੁਸ਼ ਹੈ ਉਹਨੂੰ ਹਰ ਬੰਨੇ ਸਾਰੀ ਚੀਜ਼ਾਂ ਅੱਛੀਆਂ ਨਜ਼ਰ ਆਉਂਦੀਆਂ, ਜਿਹੜਾ ਬੰਦਾ ਅੰਦਰੋਂ ਖੁਸ਼ ਹੈ। ਇਹਦਾ ਮਤਲਬ ਹੈ ਹਰ ਬੰਦੇ ਦਾ ਆਪਣਾ ਆਪਣਾ ਇੱਕ ਵਿਜ਼ਨ ਹੈ, ਨਜ਼ਰੀਆ, ਜਿਹੜੇ ਜਿਹਦਾ ਨਜ਼ਰੀਆ ਹਰਿਆਵਲਾ ਹੈ, ਜਿਹਦੇ ਨਜ਼ਰੀਏ 'ਚ ਪੋਜ਼ਿਟਿਵਿਟੀ ਹੈ, ਉਹਨੂੰ ਹਰ ਥਾਂ 'ਤੇ ਚੰਗੀ ਚੀਜ਼ ਹੀ ਦਿਸੇਗੀ, ਉਹਨੂੰ ਮਾੜੀ ਚੀਜ਼ ਕਿਤੇ ਨਜ਼ਰ ਨਹੀਂ ਆ ਸਕਦੀ। ਲਓ ਜੀ ਵਾਰੀ ਫਿਰ ਯੂਵੀ ਦੀ ਆ ਗਈ ਹੈ ਜੀ। ਹੁਣ ਲੈ ਵੀ ਉਦਾਂ ਮੁਹਾਵਰੇ ਆ ਯਾਦ ਸਮਝ ਤੋਂ ਮਾੜਾ ਮੋਟਾ ਲੈ, ਬੜਾ ਸੌਖਾ ਜਿਹਾ ਪੁੱਛਣ ਲੱਗਾ ਹੁਣ ਮੈਂ। ਕਹਿੰਦੇ ਦਾਹੀਆਂ ਕੋਲੋਂ ਢਿੱਡ ਨਹੀਂ ਲੁੱਕਦੇ, ਲੁੱਕ ਦੇਣ ਡਿਆ ਮੈਨੂੰ ਲੁੱਕ, ਉਹ ਲੁੱਕ ਦੇ ਜਾਂਦਾ ਵੀ ਕੀ ਕਰਨਾ। ਜਿਹਨੂੰ ਪਤਾ ਹੋਵੇ ਕਿ ਇਹਨੂੰ ਕੀ ਪ੍ਰੋਬਲਮ ਹੈ ਜਾਂ ਕਿੱਦਾਂ ਕੀ, ਜਿਹਦੀ ਪਾਰਕੀ ਨਜ਼ਰ ਟਾਈਪਸ ਆ ਨਾ, ਕਿ ਉਦੋਂ ਕੋਈ ਦੁੱਖ ਨਹੀਂ ਲੁੱਕ ਸਕਦਾ ਜਾਂ ਮੈਨੂੰ ਜਿੱਥੋਂ ਤੱਕ ਨੇੜੇ ਤੇੜੇ ਪਾਸ ਮਾਰਕਸ ਦੇ ਦਿੰਦੇ, ਪਾਸ 33 ਤਾਂ ਦੇ ਦੋ 33 ਆ ਕੇ। ਸੋ ਵਾਕਈ ਇਹਦਾ ਦਾਈਆਂ ਕੋਲੋਂ ਢਿੱਡ ਨਹੀਂ ਲੁੱਕਦੇ। ਦਾਈ ਸਾਰਿਆਂ ਨੂੰ ਪਤਾ ਜੀ, ਪਹਿਲਾਂ ਦੇਸੀ ਨਰਸਾਂ ਹੁੰਦੀਆਂ ਸੀ ਜਦੋਂ ਡਿਲੀਵਰੀਆਂ ਹੁੰਦੀਆਂ ਸੀ ਪਿੰਡਾਂ ਦੇ ਵਿੱਚ, ਤੇ ਦਾਈ ਡਿਲੀਵਰੀ ਕਰਾਉਂਦੀ ਹੁੰਦੀ ਸੀ। ਸਿੰਪਲ ਤੁਹਾਡੀ ਭਾਸ਼ਾ 'ਚ ਦੱਸਦਾ, ਦਾਈਆਂ ਕੋਲੋਂ ਢਿੱਡ ਨਹੀਂ ਲੁੱਕਦੇ। ਤੁਸੀਂ ਗਾਣੇ ਦੇ ਵਿੱਚ ਕਿਤੇ ਖਰਾਬੀ ਕਰ ਲਓ, ਤੁਹਾਨੂੰ ਗਾਣੇ ਗਾਉਣ 'ਚ ਕਿਤੇ ਕੋਈ ਵੱਧ ਘਾਟ ਹੋ ਜੇ, ਤੇ ਤੁਸੀਂ ਸੋਚੋ ਵੀ ਡੈਡੀ ਨੂੰ ਪਤਾ ਨਹੀਂ ਲੱਗਣਾ। ਹਾਂ ਪਤਾ ਤਾਂ ਲੱਗਣਾ ਹੀ ਹੈ। ਇਹ ਉਹ ਗੱਲ ਹੈ ਕਿ ਦਾਈਆਂ ਕੋਲੋਂ ਢਿੱਡ ਨਹੀਂ ਲੁੱਕਦੇ, ਆਡੀਅੰਸ ਕੋਲੋਂ ਲੁਕਾ ਲਓਗੇ, ਮੇਰੇ ਕੋਲੋਂ ਲੁਕਾ ਲਓਗੇ, ਮੈਨੂੰ ਨਹੀਂ ਪਤਾ ਲੱਗਣਾ ਵੀ ਇੱਥੇ ਅੰਗ ਗਲਤ ਲੱਗ ਗਿਆ ਸੀ ਜਾਂ ਇੱਥੇ ਸੁਰ ਗਲਤ ਲੱਗ ਗਿਆ ਸੀ। ਡੈਡੀ ਨੇ ਕੰਨੋਂ ਫੜ ਲੈਣਾ ਜਾਂਦੇ ਆ, ਟੈਨਸ਼ਨ ਇਸੇ ਚੀਜ਼ ਦੀ ਸੀ ਮੈਨੂੰ। ਹਾਂ ਮੈਂ ਤੁਹਾਨੂੰ ਕਿਹਾ ਸੀ ਨਾ ਦਾਈਆਂ ਕੋਲੋਂ ਢਿੱਡ ਨਹੀਂ ਲੁੱਕਦੇ, ਇੱਥੇ ਫਿੱਟ ਹੁੰਦਾ ਹੈ ਮੁਹਾਵਰਾ। ਤੇ ਲਾਸਟ ਇਹ ਫਿਰ ਆਪਾਂ ਨਵਰਾਜ ਨੂੰ ਪੁੱਛਦੇ ਆ, ਮਾਂ ਮਰ ਗਈ ਧੁੱਪੇ ਤੇ ਧੀ ਦਾ ਨਾਂ ਬਗੀਚੀ। ਮੇਰੇ ਤੋਂ ਤਾਂ ਉਮੀਦ ਨਾ ਰੱਖੋ ਭਾਅ ਜੀ, ਮੈਨੂੰ ਲੱਗਦਾ ਮੈਂ ਹੱਥ ਖੜੇ ਕਰਦੇ ਆ, ਮੈਂ ਕਿਹਾ ਜੀ ਹੱਥ ਜੋੜਦੇ ਆ, ਹੱਥ ਜੋੜਦੇ। ਤੁਹਾਡੇ ਕੋਲ ਜ਼ਖੀਰਾ ਹੈ ਜਾਂ ਤੁਸੀਂ ਇਸ ਗੱਲ ਕਰਕੇ ਮਸ਼ਹੂਰ ਹੋ ਕਿ ਤੁਹਾਡੇ ਕੋਲ ਆਹ ਚੀਜ਼ ਬਹੁਤ ਜ਼ਿਆਦਾ ਹੈ, ਤੇ ਤੁਹਾਡਾ ਆਪਣਾ ਖਾਸ ਉਸ ਚੀਜ਼ ਨੂੰ ਤਰਸਦਾ ਹੀ ਮਰ ਜੇ, ਤੇ ਤੁਹਾਡੇ ਕੋਲ ਉਹ ਚੀਜ਼ ਹੋਣ ਦਾ ਕੋਈ ਫਾਇਦਾ ਹੀ ਨਹੀਂ ਫਿਰ। ਤੁਹਾਡਾ ਕੋਈ ਆਪਣਾ ਲਵਿੰਗ, ਤੁਹਾਡਾ ਕੋਈ ਆਪਣਾ ਪਿਆਰਾ ਸੱਜਣ ਇੱਕ ਚੀਜ਼ ਨੂੰ ਤਰਸਦਾ ਮਰ ਗਿਆ, ਤੇ ਤੁਸੀਂ ਕਹਾਉਂਦੇ ਹੋ ਵੀ ਤੁਹਾਡੇ ਕੋਲ ਉਹ ਬਹੁਤ ਪਿਆ, ਉਹਦਾ ਕੀ ਫਾਇਦਾ ਫਿਰ ਹੋਏ ਦਾ। ਧੀ ਦਾ ਨਾਂ ਬਗੀਚੀ, ਵੀ ਉਹਦੇ 'ਚ ਛਾਂ ਹੁੰਦੀ ਹੈ ਨਾ ਬਗੀਚੇ 'ਚ, ਤੇ ਮਾਂ ਤੇ ਧੁੱਪੇ ਸੜਦੀ ਮਰ ਗਈ, ਤੇ ਕੀ ਫਾਇਦਾ ਇਹੋ ਜਿਹੀ ਬਗੀਚੀ ਦਾ। ਅੱਜ ਹੱਸੇ ਵੀ ਬਹੁਤ ਹਨ ਤੇ ਸਿੱਖਿਆ ਵੀ ਬਹੁਤ। ਸਹੀ ਗੱਲ, ਥੈਂਕ ਯੂ ਭਾਜੀ, ਬੜਾ ਮਜ਼ਾ ਆਇਆ ਤੁਹਾਡੇ ਬਾਰੇ ਜਾਣ ਕੇ, ਤੁਹਾਡੇ ਪਰਿਵਾਰ ਬਾਰੇ, ਤੁਹਾਡੇ ਕਰੀਅਰ ਬਾਰੇ, ਤੁਹਾਡੇ ਡੈਡ ਬਾਰੇ ਕੁਝ ਗੱਲਾਂ ਤੁਹਾਡੇ ਕੋਲੋਂ ਜਾਣ ਕੇ। ਔਰ ਕਿਉਂਕਿ ਆਡੀਅੰਸ ਜਿੰਨੀਆਂ ਮਰਜ਼ੀ ਗੱਲਾਂ ਤੁਹਾਡੇ ਨਾਲ ਕਰ ਲਏ, ਤੁਹਾਡੇ ਬਾਰੇ ਕਰ ਲਏ, ਪਰ ਜਦ ਤੱਕ ਤੁਹਾਡੇ ਕੋਲੋਂ ਗਾਣੇ ਨਹੀਂ ਸੁਣ ਲੈਂਦੀ, ਨਾ ਇਹਨਾਂ ਨੇ ਜਾਣਾ ਨਾ ਤੁਹਾਨੂੰ ਜਾਣ ਦੇਣਾ ਇਹਨਾਂ ਨੇ। ਅਰੇ ਪਹਿਲੀ ਬਾਰੀ ਦੇਖਾ ਤੁਝਕੋ ਦਿਲ ਮੇ ਬਜੀ ਸ਼ਹਿਨਾਈ, ਦੂਜੀ ਬਾਰੀ ਤੁਝਕੋ ਆਪਣੇ ਦਿਲ ਕੀ ਬਾਤ ਬਤਾਈ, ਅਰੇ ਪਹਿਲੀ ਬਾਰੀ ਦੇਖਾ ਤੁਝਕੋ ਦਿਲ ਮੇ ਬਜੀ ਸ਼ਹਿਨਾਈ, ਦੂਜੀ ਬਾਰੀ ਤੁਝਕੋ ਆਪਣੇ ਦਿਲ ਕੀ ਬਾਤ ਬਤਾਈ, ਤੂਨੇ ਖਸਰ ਡਾਲੀ ਤੁਸੇ ਸੁੰਦਰ ਕੁੜੀ ਪਟਾਈ, ਪਿੱਛੇ ਹੋ ਜਾ ਉਹ ਪਿੱਛੇ ਹੋ ਜਾ ਸੋਹਣੀਏ ਸਾਡੀ ਰੇਲ ਗੱਡੀ ਆਈ, ਪਿੱਛੇ ਹੋ ਜਾ ਸੋਹਣੀਏ ਪਿੱਛੇ ਹੋ ਜਾ ਸੋਹਣੀਏ ਸਾਡੀ ਰੇਲ ਗੱਡੀ ਆਈ, ਉਹ ਪਿੱਛੇ ਹੋ ਜਾ ਸੋਹਣੀਏ ਸਾਡੀ ਰੇਲ ਗੱਡੀ ਆਈ। ਕੀ ਹੋ ਗਿਆ ਵਿਸ਼ੋ, ਕੋਸ਼ਿਸ਼ ਹੁੰਦੀ ਹੈ ਕਿ ਹਰ ਵਾਰੀ ਤੁਹਾਡੇ ਲਈ ਵਧੀਆ ਤੋਂ ਵਧੀਆ ਸੈਲੀਬ੍ਰਿਟੀ ਲਿਆ ਕੇ ਤੁਹਾਨੂੰ ਬੈਸਟ ਐਂਟਰਟੇਨਮੈਂਟ ਦਈਏ। ਸੋ ਕੀਪ ਵਾਚਿੰਗ ਜ਼ੀ ਪੰਜਾਬੀ, ਕੀਪ ਵਾਚਿੰਗ ਹੱਸਦਿਆਂ ਦੇ ਘਰ ਵਸਦੇ। ਨੱਚ ਲੈ ਨੀ ਆ ਜਾ ਨੱਚ ਲੈ, ਤੂੰ ਆ ਜਾ ਨੱਚ ਲੈ।